नीले पे कार्ड बहाल करो। शिवसेना के लीडर सुधीर सूरी वालों एक वीडियो पाई गई सी, बड़ियां जिहड़ियां हैगियां शर्मनाक जिहड़ियां हैगियां गल्लां कहियां गईयां NRI वीरां दे जिहड़े हैगे फैमिलियां इत्थे रह रहियां लेडीज़ महिलावां भैणां ते इहनां दे धंदे ने इह जिहड़े इस तरहां दे बयान दे ने, इह नहीं कि कोई जज्बातां दे विच्चों निकली गल आ। इहनां नूं पता हुंदा कि मैं आह गलत गल करनी आ ते इहदे नाल मैं आह चीज़ कमाई करनी। सिक्योरिटियां लै के लोगों नूं ब्लैकमेल करदे, इहनां दा इक धंदा पक्का, असली धंदे इहनां दे होर ने। ये तो इन्होंने एक अपनी प्रोटेक्शन के जरिए रखे हुए, क्योंकि जे 39 रुपये जोड़ा है तुम तेल की कीमत लाओ तो वह सीधा ही जोड़ा है 32 रुपये तो जोड़ा है एक्साइज ड्यूटी होगी। कोरोना वायरस के चलते जिथे लोगों के रोज़गार खत्म हो चुके उत्थे ही अत की वध रही महंगाई लोगों की जान कट रही है। सब तो बड़ी मार हुण तेल दियां वध रहियां कीमतां, स्कूल दियां फीसां अते लोकां दे कट्टे राशन कार्ड, जो लोकां नूं सस्ता अते मुफ्त राशन मिलदा सी उह राशन कार्ड कट्टे जाण कारण हुण लोकां नूं बड़ी दिक्कत आ रही है। गरीब लोकां नूं खास करके मजदूर लोकां दी बहुत बड़ी प्रॉब्लम है। इस नूं लै के अज पूरे पंजाब दे विच श्रोमणी अकाली दल वल्लों सरकार दे खिलाफ़ हल्ला बोल रैलियां कीतियां गईयां। इस नूं लै के श्रोमणी अकाली दल दे सीनियर लीडर डॉक्टर दलजीत सिंह चीमा की अगवाई दे विच रूपनगर विच विशाल जिहड़ी हैगी रैली कीती गई है। इस नूं लै के साडे नाल मौजूद ने डॉक्टर दलजीत सिंह चीमा, गल करदे आं होर किहड़े किहड़े मुद्दियां नूं लै के अज्ज इह रैली कीती गई आ। डॉक्टर साहब बहुत बहुत स्वागत तुहाडा पंजाबी लोक चैनल दे विच। अज्ज जिहड़े लोकां दे मुद्दे चुके गए ने रैली दे नूं लै के, किहड़े किहड़े मुद्दे चुके गए जी? देखो अज्ज वाले जिहड़े रोस मुजाहरे सीगे हेठां पद्धर तक कस्बियां तक पिंडां तक, इहदा मुख मकसद ते दो मुद्दियां दे उत्ते अज केंद्रित कीता ध्यान केंद्र सरकार दा और सूबे दी सरकार दा। एक तां डीजल ते पेट्रोल दीआं कीमतां बेहिसाबियां वध गईआं, उहदे नाल जिहड़ा ट्रांसपोर्ट सैक्टर है उहदे ते बहुत माड़ा असर पैंदा। बसां दे किराए वी वधे आ, आम लोकां नूं प्रभावित करनगे। ढोआ ढुआई महंगी हुंदी है तां महंगाई वधदी है। किसानी वास्ते डीजल वड्डी मात्रा च वरतों हुंदा, उहदी लागत पहिलां ही बहुत वधी हुई है। जिहड़ी इंडस्ट्री है वह भी प्रभावित हुई है ते जिहड़े छोटे साधन है सारिआं दे विच ही पेट्रोल पैंदा, इस करके हर घर उहदे नाल प्रभावित होया। और करोना महामारी करके हर घर की आमदन दे विच कमी आई, इस करके असीं केंद्र सरकार नूं हुण बेनती कीती है कि तुसीं अपनी एक्साइज ड्यूटी 32 रुपये जिहड़ी है डीजल ते है 33 रुपये पेट्रोल ते, हालांकि उहदे विच 42% हिस्सा सूबिआं नूं जांदा पर सूबिआं ने उस तों अगे फिर अपने अडिशनल वैट जिहड़ा उह बड़ी वड्डी मात्रा दे विच लाया होया। तुसीं दिल्ली दा केजरीवाल सरकार दा देखोगे तां 30% वैट डीजल ते 30% पेट्रोल ते, साडी सरकार दा देखोगे 27.27% पेट्रोल ते 18% जिहड़ा उह डीजल ते। तुसीं पंजाब दा रेट जिहड़ा उहनूं हरियाणे नाल चंडीगढ़ नाल ते हिमाचल नाल कंपेयर करो ते उहनां दा रेट घट है दोनों चीज़ां दा, साडा वधा। इस करके केंद्र नूं भी चाहीदा है कि हुण जिहड़ियां कीमतां ने उहदे च कमी लियावे, अपनी एक्साइज ड्यूटी घट करे, सूबे दीआं सरकारां भी घट करन ते लोकां नूं इक रिलीफ हर घर तक ऑटोमैटिकली इहदे नाल पहुँचेगा। ਜਿਵੇਂ ਸਾਹਿਬ ਵਿਸ਼ਵ ਭਰ 'ਚ ਜਦੋਂ ਕੱਚੇ ਤੇਲ ਦੀਆਂ ਕੀਮਤਾਂ ਇੰਨੀਆਂ ਘੱਟ ਆ, ਉਸਦੇ ਬਾਵਜੂਦ ਖੈਰ ਕਿਉਂ ਇੰਨਾ ਜਿਹੜਾ ਹੈਗਾ ਲੋਕਾਂ ਦੇ ਬੋਝ ਪਾਇਆ ਜਾ ਰਿਹਾ? ਇੱਕ ਤਾਂ ਕਰੋਨਾ ਦੀ ਮਾਰ ਚੱਲ ਰਹੀ ਆ ਲੋਕ, ਦੂਜਾ ਤੇਲ ਦਾ ਵਾਧੂ, ਉਸਦੇ ਨਾਲ ਹੁਣ ਖਾਣ ਪੀਣ ਦੀਆਂ ਵਸਤੂਆਂ ਦੇ ਰੇਟ ਬਹੁਤ ਵੱਧ ਗਏ ਆ, ਜਿਵੇਂ ਬੱਸਾਂ ਦੇ ਕਿਰਾਏ ਵੱਧ ਗਏ ਆ, ਕਿੱਦਾਂ ਲੋਕ ਅਫੋਰਡ ਕਰਨਗੇ? ਦੇਖੋ ਗੱਲ ਇਹ ਹੈ ਕਿ ਜਦੋਂ ਅੰਤਰਰਾਸ਼ਟਰੀ ਪੱਧਰ ਦੇ ਵਿੱਚ ਕੀਮਤਾਂ ਘੱਟਦੀਆਂ, ਵੈਸੇ ਤਾਂ ਕਾਂਗਰਸ ਜਿਹੜੀ ਸਰਕਾਰ ਸੀ ਮਨਮੋਹਨ ਸਿੰਘ ਹਰਾਂ ਦੀ, ਉਦੋਂ ਤੋਂ ਟਾਈਮ ਤੋਂ ਇਹਨਾਂ ਪ੍ਰਾਈਸਿਸ ਨੂੰ ਡੀਲਿੰਕ ਕਰਦਾ ਗਿਆ ਸੀ ਸਰਕਾਰ ਤੋਂ ਕਿ ਆਪਣੇ ਆਪ ਹੀ ਜੇ ਅੰਤਰਰਾਸ਼ਟਰੀ ਪ੍ਰਾਈਸਿਸ ਵਧਣਗੀਆਂ ਤਾਂ ਰੇਟ ਵਧਣਗੇ, ਘਟਣਗੀਆਂ ਤਾਂ ਘਟਣਗੇ। ਹੁਣ ਜਦੋਂ ਪ੍ਰਾਈਸਿਸ ਘਟੀਆਂ ਉਹਦਾ ਬੈਨੀਫਿਟ ਕੰਜ਼ਿਊਮਰ ਨੂੰ ਪਾਸ ਨਹੀਂ ਹੋਇਆ, ਉਹਦਾ ਕਾਰਨ ਹੈ ਕਿ ਜਿੰਨੀਆਂ ਪ੍ਰਾਈਸਿਸ ਘਟੀਆਂ ਗੌਰਮੈਂਟਾਂ ਨੇ ਉਨਾ ਆਪਣਾ ਟੈਕਸ ਵਧਾ ਲਿਆ ਅਤੇ ਜਿਹੜੇ ਸਾਡੀ ਜੇਬ ਤਾਂ ਉੱਥੇ ਦੀ ਉੱਥੇ ਖੜੀ ਹੈ। ਇਸ ਕਰਕੇ ਚਾਹੀਦਾ ਹੁੰਦਾ ਕਿ ਜੇ ਇੰਟਰਨੈਸ਼ਨਲ ਪ੍ਰਾਈਸਿਸ ਘਟੀਆਂ ਸੀ ਤਾਂ ਕੁਛ ਟਾਈਮ ਸਾਡੀ ਜੇਬ ਨੂੰ ਵੀ ਰਿਲੀਫ ਮਿਲ ਜਾਂਦਾ, ਕਿਉਂਕਿ ਕੱਲ੍ਹ ਨੂੰ ਫਿਰ ਪਤਾ ਨਹੀਂ ਹੁੰਦਾ ਕੀਮਤਾਂ ਵਧਣੀਆਂ, ਜਦੋਂ ਵਧਣਗੀਆਂ ਉਦੋਂ ਤਾਂ ਵਧਣਗੀਆਂ ਹੀ ਅਤੇ ਜਦੋਂ ਘਟੀਆਂ ਸੀ ਤਾਂ ਉਹਨਾਂ ਟਾਈਮ ਸਾਨੂੰ ਰਿਲੀਫ ਮਿਲਣਾ ਪਬਲਿਕ ਨੂੰ ਚਾਹੀਦਾ ਸੀ। ਇਸ ਕਰਕੇ ਤਾਂ ਹੀ ਅਸੀਂ ਮਜਬੂਰ ਹੋ ਕੇ ਅੱਜ ਸੜਕਾਂ 'ਤੇ ਨਿਕਲੇ ਹਾਂ, ਦੋਨਾਂ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਇੱਕ ਸਭ ਤੋਂ ਸਸਤਾ ਜਿਹੜਾ ਹੈਗਾ ਕਿਸੇ ਘਰ ਦੇ ਵਿੱਚ ਛੋਟੇ ਤੋਂ ਛੋਟਾ ਸਕੂਟੀ ਰੱਖ ਸਕਦੇ ਹਾਂ ਅਤੇ ਉਹ ਵੀ ਤੇਲ 'ਤੇ ਚੱਲਦੀ ਹੈ, ਇਸ ਕਰਕੇ ਉਹ ਸਭ ਤੋਂ ਮਹਿੰਗਾ ਹੋਇਆ ਪਿਆ।
इस करके ये तो मतलब कि ना छोटे तो छोटा जो स्कूल भी जाता बच्चा तो वो भी पेट्रोल वाला वहीकल है तो जे हुण दो तीन बच्चे स्कूल जाते हैं कोई अपने कारोबार से जाता कोई शहर च मार्केट से जाता तो छोटा साधन भी रखेगा तो भी उन्होंने इफेक्ट कर रहा इस करके अगे बजट बहुत थले चले गए कमाइया तो रही नहीं ना दुकानदार की रही ना छोटे किसी कारीगर की रही ना जी जिन्हें भी टूरिज्म रिलेटड चाहे रेस्टोरेंट है चाहे कोई होर चीज़ है ये हाले नहीं चले ट्रांसपोर्ट सैक्टर हाले नहीं चलिया टैक्सी वाले की कोई नहीं है आटो वाले हाले मार खाई जाते तो वो बेचारे जोड़ा हम छोटा साधन भी नहीं घर चला सकता तो कितने जाएगा जी मैं सर तुम अंकड़े इकट्ठे करे अगर गल की जाए पंजाब गौरमेंट की या सेंटर गौरमेंट की प्रति लीटर डीजल या पेट्रोल जो असल रेट की है तो कि टैक्स ले रहे दोनों इस वे तो टैक्स जोड़ा है मूल प्राइसिस नालों उत्ते जा रहा क्योंकि जे 39 रुपए जोड़ा है तुम तेल की कीमत लाओ तो वह सीधा ही जोड़ा है 32 रुपए तो जोड़ा है एक्साइज ड्यूटी होगी फिर सूबे ने जिमें हम साकार हैगी है तो वह 27.27% चौथा हिस्सा फिर उस वैट ला लो फिर 2-3% डीजल जो डीलर है वो कमीशन आ जाती है ठीक है ना इस करके सारा लाओगे तो कितने कीमत तुरती है 39-40 रुपए तो साढ़े को पहुँच जाती है 73-74 रुपए तो जाके जी मैं साहब सब तो वध जी मार इस टाइम पै रही है किसानों पै रही है क्योंकि झोने का सीजन है फिर किसानों जोड़ा है जिनस का मुल नहीं मिलता पूरा तो रेट तुम देख रहे हो दवाइया के डीजल के हूँ कितने पहुँच गया की कहना चाहते हो किसान सब तो वध किसान पिस रहे हैं देखो गल है ना कि पंजाब की सरकार के वास्ते तो सोचने वाली गल ये होंगी है कि जो तुम अपना वैट फिर इन्ना वधाउण लगे हो तो अगे किसान सब तो वध मार झोने की लवाई के पई लेबर करके कि लेबर भज गई तो जोड़ा 3000 से उन्हें झोना लगाना से उन्होंने 5000-6000 से जाके मजदूरी की कास्ट पई तो उल्टा जो डीजल ना इन्ना वध गया तो उन्होंने मार होर वधनी फिर अगो फिर उन्हें जी फसल में फिर वहना ट्रैक्टर वरतना जे बिजली नहीं आती तो जनरेटर चला पंप चला सारिया चीज़ा ही आदियाँ डीजल से है ताही असं कहने कि पंजाब में तो डीजल के रेट वधाउण लगे पंजाब नहीं सोचना पैदा क्योंकि यदा सीधा असर किसानी तो ट्रांसपोर्ट सैक्टर दोनों रूरल एरिए इकानमी में जुड़े हुए तो उन्होंने उत्ते पैंदा इस करके घटाने चाहिए से घटाने की बजाय इन्होंने उत्ते वधा लिया जी मैं सर दूजी मार पै रही है स्कूल फीसा की मापियां अज थोड़े रैली के भी नारेबाजी हो रही थी नो स्कूल नो फीस में लैके की लगता कि सरकार जी है कंट्रोल नहीं कर पा रही निजी स्कूलों के उत्ते मनमर्जियां जी है भेजी जा रही दूजा पक्ष स्कूलों का यह भी है कि हाँ टीचरों तनखा देनी है परंतु अगर तनखा दे उन्नी क फीस ली जाए जिन्ने क मापे सहार सकन परंतु स्कूलों वालों पूरे के पूरे फंड जे मंगने शुरू कर दिए है किस तरह देखते हो देखो सरकार की नीयत ही खोटी है जे तुसी नीयत तो तुहाडी अपनी नीयत ठीक होवे ना जे मैं तुहाडे सामने कोई चंगा काम कर रहा तो तुहाडा भी दिल कर पैंदा भी मैं भी इहदे च हिस्सा पा दे सरकार की नीयत इन्नी खोटी है कि तुसी देखो एक भी वर्ग दस दिओ मैनू कि जिहदी इस महामारी दे विच सरकार ने अगे आ के दिलों मदद की एक भी इत्थों तक है कि जे राशन जिहड़ा फ्री आया हुण जे तो ज़्यादा ही कर्म माड़े होण ते तां आना भी जे राशन भी साढ़े कोई छड गया केंद्र सरकार ने भेज दिता तो तुसी ये देखो कि पिंडां दियां आ कोटले दी तुसी आप स्टोरी कीती सी कि पंचायतां नूं इत्थों तक कहना पिया कांग्रसियां नूं कि असी सारी पंचायत अस्तीफा दे देंगे साढ़े पिंड राशन आवे तो राशन कित्थे सी भी उह मुख्यमंत्री साहब दियां थैलियां छपदियां पईआं सी ते पिंडां च हाहाकार मची सी जदों तुहाडी नीयत इन्नी माड़ी है कि तुसी बहुत दा राशन भी नहीं वंडदे ते तुसी प्रेरणा किहनूं देणी है ये स्कूलों वाले काम का बहुत वड्डा रोल एक प्रेरणा का सी भी पहली गल है सरकार कुछ ना कुछ जिहड़ा तुसीं छड्ड सकदे सी स्कूलों का तुसीं ये कह देंदे कि असीं जानते हैं कि स्कूल असीं बंद किए हुए तो तुहाडा जिहड़ा बिल है मिनीमम ये ना पे करो तुहाडा कोई सीवरेज के चार्जेज ना दिओ तुसीं कैश ना दिओ तुसीं कुछ भार उन्हां दा वंड दिओ ते नाल फिर उन्हां नूं थापी दिओ भी हुण तुसीं इदां करो भी तुसीं फीसां ना लो भी साडी जिहड़ी करो जे किसी स्कूल नूं कोई ज़्यादा दिक्कत सी ते 6 महीने दीआं तनखावां इन्हां कोले जमा हुंदीआं जिन्हें भी बोर्ड के नाल स्कूल एफिलेटेड होंगे तुम स्कूल नूं टैंपरेरी लोन लै दे दो उन्हां दा पैसा हल कढ़ने होण तां बहुत ने पर इन्होंने की छाल मारी मां प्यो नूं कहता कि तुसीं फीस नहीं देनी उन्होंने कहा तुसीं तनखावां देनियां ते विच विचारे दोनों नूं लड़ा के रख दिता और एड्डा अच्छा रिश्ता जिहड़ा एक पेरेंट्स का मापियां का टीचर्स का मैनेजमेंट का हुंदा उन्हूं खराब करके रख दिता तो ना फिर लोगों का केस ही अदालत चंगी तरह लड़िया केस उन्हां दा हराता तो हुण स्कूलां वाले तो जिहड़े आ आपो च लड़ी जाणगे इस करके माड़ी नीयत दीआं सारीआं गल्लां कि जदों नीयत इन्नी माड़ी हो जाए जदों तुसीं आप आउंदे ही नहीं पए भी किसी वर्ग की मदद मैं अगे करनी तुसीं दस्सो किसी दे घर का गरीब का
ਜਿਹੜਾ ਵਿਚਾਰੇ ਦਾ ਸਾਰਾ ਕੁਛ ਹੀ ਬੰਦ ਹੋ ਗਿਆ, ਕਿ ਕਾਰੀਗਰ ਉਹਨੇ ਮਿਹਨਤ ਕਰਕੇ ਖਾਣਾ ਸੀ, ਤੁਸੀਂ ਕਰਫਿਊ ਲਾ ਕੇ ਉਹਨੂੰ ਅੰਦਰ ਵੜਤਾ। ਹਾਲੇ ਕਿ ਉਹ ਆਪਣੀ ਦੁਕਾਨ ਖੋਲ੍ਹ ਕੇ ਅਤੇ ਸ਼ਟਰ ਬੰਦ ਕਰਕੇ ਕੁਛ ਨਾ ਕੁਛ ਬਣਾ ਸਕਦਾ ਸੀ, ਪਰ ਤੁਸੀਂ ਉਦੋਂ ਇੰਨੀ ਸਖਤੀ ਕਰ ਦਿੱਤੀ, ਨਾ ਕੋਈ ਅਸੂਲ ਨਾ ਕੋਈ ਗੱਲ ਕਿ ਕਰਫਿਊ ਲਾਉਣਾ ਜੀ, ਕਰਫਿਊ ਵਧਾਉਣਾ ਜੀ। ਉਦੋਂ ਤਾਂ ਤੁਸੀਂ ਕੰਪੀਟੀਸ਼ਨ 'ਚ ਲੱਗੇ ਹੋਏ ਸੀ, ਅਤੇ ਹੁਣ ਜੇ ਲੋਕਾਂ ਦਾ ਕਾਰੋਬਾਰਾਂ ਦਾ ਭੱਠਾ ਬਹਿ ਗਿਆ ਬਿਲਕੁਲ, ਤਾਂ ਤੁਸੀਂ ਕੁਛ ਮਦਦ ਵੀ ਕਰੋ। ਕਰਫਿਊ ਦੀ ਗੱਲ ਕੀਤੀ ਹੈ ਤੁਸੀਂ, ਹੁਣ ਇਹੀ ਲੋਕ ਜਿਹੜੇ ਸਵਾਲ ਚੁੱਕ ਰਹੇ ਆ ਕਿ ਜਦੋਂ ਤਾਂ ਇੱਕ ਦੋ ਸ਼ੁਰੂਆਤ ਦੇ ਇੱਕ ਦੋ ਕੇਸ ਸੀਗੇ ਉਦੋਂ ਤਾਂ ਬਿਲਕੁਲ ਕਰਫਿਊ ਲਗਾ ਦਿੱਤਾ ਗਿਆ ਸੀ, ਅਤੇ ਹੁਣ ਜਦੋਂ ਕੇਸ ਵੱਧ ਰਹੇ ਤਾਂ ਪੂਰਾ ਓਪਨ ਕੀਤਾ ਹੋਇਆ, ਸਾਰਾ ਕੁਛ ਲੋਕਾਂ ਨੂੰ ਮਰਨ 'ਤੇ ਛੱਡਿਆ ਹੋਇਆ। ਇਹੀ ਤਾਂ ਮੈਂ ਕਹਿ ਰਿਹਾ ਨਾ, ਇਹਦਾ ਹੁਣ ਇਹਨਾਂ ਗੱਲਾਂ ਦਾ ਜਵਾਬ ਨਹੀਂ ਹੈਗਾ ਸਰਕਾਰਾਂ ਕੋਲ। ਇੱਕ ਸਮਾਂ ਸੀ ਲੋਕਡਾਊਨ ਦਾ ਜਿਹੜਾ ਕੁਆਰੰਟੀਨ ਦਾ 14 ਦਿਨ ਦਾ ਹੁੰਦਾ, ਜਿਹੜਾ ਸੈਂਟੀਫਿਕਲੀ ਆਪਾਂ ਕਹਿੰਦੇ ਹਾਂ ਕਿ ਜੇ ਆਪਾਂ ਐਕਸੀਡੈਂਟਲੀ ਕਿਸੇ ਦੇ ਸੰਪਰਕ 'ਚ ਆ ਗਏ ਹਾਂ, ਉਹਨਾਂ ਦਿਨਾਂ 'ਚ ਬਾਹਰੋਂ ਲੋਕ ਆ ਰਹੇ ਸੀ, ਫਲਾਈਟਾਂ ਆ ਰਹੀਆਂ ਸੀ, ਵੀ ਜੇ ਤੁਸੀਂ ਐਕਸੀਡੈਂਟਲੀ ਕਿਸੇ ਦੇ ਸੰਪਰਕ 'ਚ ਆ ਗਏ ਤਾਂ 14 ਦਿਨ ਦਾ ਸਮਾਂ ਸੀ ਵੀ ਸ਼ਾਇਦ ਉਹਦੇ ਨਾਲ ਤੁਸੀਂ ਅੱਗੋਂ ਕਿਸੇ ਨੂੰ ਹੋਰ ਨਾ ਸਪਰੈਡ ਕਰੋ, ਅਤੇ ਉਹ ਕੰਟਰੋਲ ਹੋ ਜਾਵੇ, ਜੇ ਕੋਈ ਕੇਸ ਹੋਵੇ ਤਾਂ ਉਹ ਪਛਾਣਿਆ ਜਾਵੇ, ਉਹਦੀ ਟ੍ਰੀਟਮੈਂਟ ਹੋ ਸਕੇ। ਕਰਦੇ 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 2 ਮਹੀਨੇ 2.5 ਮਹੀਨੇ ਲੋਕਾਂ ਦੇ ਵੇਸਟ ਕਰ ਦਿੱਤੇ, ਅਤੇ ਹੁਣ ਜਿਹੜੇ ਆ ਮੈਂ ਜਿਹੜੇ ਫੈਸਲੇ, ਕੋਈ ਜਸਟੀਫਿਕੇਸ਼ਨ ਨਹੀਂ ਵੀ ਆ ਦੁਕਾਨ 9 ਵਜੇ ਤੱਕ ਖੁੱਲ੍ਹੇਗੀ, 9 ਵਜੇ ਤੱਕ ਨਹੀਂ ਖੁੱਲ੍ਹੇਗੀ, ਵੀ ਜਦੋਂ ਖੁੱਲ੍ਹ ਗਈ ਆ ਦੁਕਾਨ ਤਾਂ ਫਿਰ ਉਹਨੂੰ ਵਿਚਾਰੇ ਨੂੰ ਆਪਣੀ ਦਿਹਾੜੀ ਕਮਾ ਲੈਣ ਦਿਉ। ਉਹਨੇ 4 ਕਾਰੀਗਰ ਵੀ ਰੱਖੇ ਆ, ਕੋਈ ਦੁਕਾਨ 'ਤੇ ਕੰਮ ਕਰਨ ਵਾਲੇ ਰੱਖੇ ਆ, ਉਹਨਾਂ ਨੂੰ ਵੀ ਦਿਹਾੜੀ ਦੇਣੀ ਹੈ। ਇਹ ਕਿੱਥੇ ਲੋਜਿਕ ਠੀਕ ਹੈ ਕਿ 9 ਘੰਟੇ ਦੁਕਾਨ ਖੁੱਲ੍ਹੀ ਰੱਖੇਗੀ? ਜੇ ਤੁਸੀਂ ਦੁਕਾਨ ਖੋਲ੍ਹ ਲਈ ਹੈ ਤਾਂ ਖੁੱਲ੍ਹੀ ਰਹਿਣ ਦਿਉ, ਜੇ ਥੋੜ੍ਹਾ ਟਾਈਮ ਹੋਊਗਾ ਤਾਂ ਗਾਹਕ ਵੱਧ ਉੱਥੇ ਰਸ਼ ਪਾਉਣਗੇ। ਦੁਕਾਨ ਤਾਂ ਉਹੀ ਹੈ ਨਾ, ਜੇ ਹੁਣ ਖੁੱਲ੍ਹੀ ਹੈ ਤਾਂ ਫਿਰ ਉਹਨੂੰ ਖੁੱਲ੍ਹੀ ਰਹਿਣ ਦਿਉ। ਜਿਹੜੀਆਂ ਭੀੜ ਵਾਲੀਆਂ ਚੀਜ਼ਾਂ ਸੀ, ਮੰਨ ਲਿਆ ਕਿ ਮੌਲ ਹੈਗਾ, ਸਕੂਲ ਹੈਗਾ, ਕੋਈ ਇੱਦਾਂ ਦੀ ਚੀਜ਼ਾਂ, ਉਹ ਤੁਸੀਂ ਬੰਦ ਕੀਤੀਆਂ, ਉਹਨੂੰ ਸਹਿਮਤੀ ਗੱਲ ਸਮਝ ਆਉਂਦੀ ਹੈ ਕਿ ਬੱਚੇ ਆ, ਛੋਟੇ ਆ, ਹਾਲੇ ਉਹਨਾਂ ਨੂੰ ਨਹੀਂ ਪਤਾ, ਉਹ ਗਲਤੀ ਕਰਕੇ ਕਿਤੋਂ ਬਿਮਾਰੀ ਲੈ ਨਾ ਆਉਣ, ਉਹ ਗੱਲ ਠੀਕ ਹੈ। ਪਰ ਇਹ ਜਿਹੜੀਆਂ ਤੁਸੀਂ ਇੱਥੇ ਕੰਮ ਫੌਜਦਾਰੀ ਵਾਲੇ ਸ਼ੁਰੂ ਕਰ ਲਏ, ਵੀ 24 ਘੰਟੇ ਲੋਕਾਂ ਨੂੰ ਜਿਹੜੀ ਹੈਗੀ 5 ਵਜੇ ਤੱਕ ਆ ਰਹੇ ਨੇ, 6 ਵਜੇ ਤੱਕ ਆ ਜਾਣਾ, ਇਹਨਾਂ ਦਾ ਕੋਈ ਸੈਂਟੀਫਿਕਲੀ ਕੋਈ ਮਤਲਬ ਨਹੀਂ। ਲੋਕਾਂ ਨੂੰ ਸਮਝਾ ਕੇ ਮੋਟੀਵੇਟ ਕਰਕੇ ਸੁਚੇਤ ਕਰਨਾ ਚਾਹੀਦਾ ਸੀ। ਜਿਹੜੀ ਜਾਗਰਤੀ ਲਹਿਰ ਦੀ ਅਸਲੀ ਲੋੜ ਸੀ ਸੈਂਟੀਫਿਕ, ਉਹ ਤਾਂ ਅਸੀਂ ਕਰੀ ਨਹੀਂ। ਤੁਸੀਂ ਡਾਕਟਰਾਂ ਨੂੰ ਅੱਗੇ ਲਾਓ, ਡਾਕਟਰ ਆਉਣ, ਮੈਡੀਕਲ ਕਾਲਜਾਂ ਦੇ ਪ੍ਰਿੰਸੀਪਲ ਨੇ, ਡਾਕਟਰ ਰਿਸਰਚ ਦੇ ਹੈਗੇ ਆ, ਜਿਹੜੇ ਡਾਕਟਰ ਹੈਲਥ ਹੈਗੇ ਆ, ਉਹ ਆਪਣੇ ਤਜਰਬਿਆਂ ਤੋਂ ਆਉਣ, ਸਿਵਲ ਸਰਜਨ ਆਉਣ ਥੋੜ੍ਹਾ ਥੋੜ੍ਹਾ ਟਾਈਮ 'ਤੇ, ਇੱਥੇ ਦੇ ਮੰਤਰੀ ਜੀ ਆ ਕੇ ਬਹਿ ਜਾਂਦੇ ਮਾਸਕ ਪਾ ਕੇ ਅਤੇ ਸਾਰੇ ਫੈਸਲੇ ਕਰਕੇ ਚਲ ਜਾਂਦੇ। ਜਿਨ੍ਹਾਂ ਲੋਕਾਂ ਨੂੰ ਅੱਗੇ ਲਾਉਣਾ ਚਾਹੀਦਾ, ਜਿਨ੍ਹਾਂ ਦੀ ਲੋਕ ਗੱਲ ਸੁਣਦੇ ਆ ਵੀ ਇਹ ਸਿਆਣਾ ਆ, ਡਾਕਟਰ ਹੈ, ਬੋਲ ਰਿਹਾ, ਅਤੇ ਇਹਦਾ ਮਤਲਬ ਹੈ ਕੁਛ, ਜਿਹਨੂੰ ਬੱਚਾ ਵੀ ਫਾਲੋ ਕਰਦਾ ਕਿ ਨਹੀਂ ਇਹ ਸਿਵਲ ਸਰਜਨ ਬੋਲ ਰਿਹਾ, ਡਾਕਟਰ ਹੈਲਥ ਬੋਲ ਰਿਹਾ, ਅਤੇ ਜਿਹੜੀ ਗੱਲ ਠੀਕ ਕਰ ਰਿਹਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਕਦੀ ਡੇੜੇ ਨਹੀਂ ਹੋਣ ਦਿੱਤਾ, ਅਤੇ ਆਪ ਡੰਡਿਆਂ ਨਾਲ ਕਰੋਨਾ ਮਾਰ ਲੱਗੇ ਹੋਏ। ਅਤੇ ਡਾਕਟਰ ਸਾਹਿਬ, ਦੁਕਾਨਦਾਰਾਂ 'ਚ ਇੱਕ ਗੱਲ ਨੂੰ ਲੈ ਕੇ ਰੋਸ ਹੈ ਕਿ ਸ਼ਨੀਵਾਰ ਨੂੰ ਕਿਤੇ ਲੋਕਡਾਊਨ ਲਗਾ ਦਿੱਤਾ ਜਾਂਦਾ, ਸੰਡੇ ਨੂੰ ਟੋਟਲੀ ਬੰਦ ਕਰਵਾ ਦਿੱਤੀਆਂ ਜਾਂਦੀਆਂ, ਕਿਆ ਉਹ ਐਕਟ ਜਿਹੜਾ ਹੈਗਾ ਦੁਕਾਨਦਾਰਾਂ 'ਤੇ ਲਾਗੂ ਹੁੰਦਾ, ਸ਼ਰਾਬ ਦੇ ਠੇਕਿਆਂ 'ਤੇ ਲਾਗੂ ਨਹੀਂ ਹੁੰਦਾ? ਸ਼ਰਾਬ ਦੇ ਠੇਕੇ 7 ਦਿਨ 24 ਘੰਟੇ ਖੁੱਲ੍ਹੇ। ਤੁਸੀਂ ਯਾਦ ਕਰਾਤਾ, ਦੁੱਖ ਦੀ ਰਗ 'ਤੇ ਹੱਥ ਰੱਖ ਦਿੱਤਾ, ਵੀ ਮੈਂ ਹੁਣੇ ਗੱਲ ਕਰ ਰਿਹਾ ਸੀ ਵੀ ਨੀਅਤ ਮਾੜੀ ਹੈ, ਵੀ ਕਿਸੇ ਵਰਗ ਨੂੰ 1 ਪੈਸਾ ਕਿਸੇ ਦੀ ਜੇਬ 'ਚ ਨਹੀਂ ਪਾਇਆ, ਪਰ 2 ਕੈਟੇਗਰੀਆਂ ਹੈਗੀਆਂ ਜਿਹਦੀ ਰੱਜ ਕੇ ਮਦਦ ਕੀਤੀ ਕਰਫਿਊ ਦੇ ਵਿੱਚ ਹੀ। ਇੱਕ ਰੇਤਾ ਦੇ ਠੇਕੇਦਾਰ ਸੀ, ਉਹਨਾਂ ਨੂੰ 26 ਕਰੋੜ ਰੁਪਈਆ ਮਹੀਨੇ ਦਾ ਜਮ੍ਹਾਂ ਕਰਾਉਣਾ ਪੈਂਦਾ ਸੀ। ਇਹਨਾਂ ਨੇ 11 ਮਈ ਨੂੰ ਜਦੋਂ ਕਰਫਿਊ ਲੱਗਿਆ ਸੀ, ਆਪਾਂ ਨੂੰ ਘਰਾਂ 'ਚ ਵਾੜਿਆ ਹੋਇਆ ਸੀ, ਉਦੋਂ ਉਹਨਾਂ ਦਾ ਘਟਾ ਕੇ ਉਹ 'ਚ 4 ਕਰੋੜ ਕੁਛ ਲੱਖ ਕਰ ਦਿੱਤਾ, 21 ਕਰੋੜ ਕੁਛ ਦੀ ਮਹੀਨੇ ਦੀ ਉਹਦੀ, ਉਹਨੂੰ ਕਹਿਤਾ ਵੀ ਇੰਨਾ ਘੱਟ ਕਰਾ ਲਏ, ਵੀ ਗਰੀਬ ਬੰਦਾ ਰੇਤਾ ਵਾਲਾ, ਕਿਉਂਕਿ ਉਹਦੀ ਆਮਦਨੀ ਵਿਚਾਰੇ ਦੀ ਕਰੋੜਾਂ 'ਚ ਆ, ਇਸ ਕਰਕੇ ਉਹ ਦੇ ਨਹੀਂ ਸਕਦਾ, ਉਹਦਾ ਕਰਾਤਾ। ਇੱਕ ਸ਼ਰਾਬ ਦੇ ਠੇਕੇ ਦਾ, ਸਾਰੇ ਹਿੰਦੁਸਤਾਨ ਦੇ ਵਿੱਚ ਜਦੋਂ ਠੇਕੇ ਖੁੱਲ੍ਹੇ ਤਾਂ 3-3 ਕਿਲੋਮੀਟਰ ਦੀਆਂ ਲਾਈਨਾਂ ਲੱਗੀਆਂ, ਤੁਸੀਂ ਵੀ ਦੇਖਿਆ, ਸਾਰੇ ਮੀਡੀਆ ਨੇ ਦਿਖਾਈਆਂ, ਕਿਉਂਕਿ ਲੋਕਾਂ ਨੇ ਤੋਟ ਲੱਗੀ, ਲੋਕ ਭੱਜ ਗਏ ਵੀ ਪਤਾ ਨਹੀਂ ਦੁਬਾਰਾ ਖੁੱਲ੍ਹਣਾ ਕਿ ਨਹੀਂ ਖੁੱਲ੍ਹਣਾ। ਸਾਡੀ ਇੱਕ ਸਟੇਟ ਇਹੋ ਜਿਹੀ ਹੈ ਕਿ ਜਿੱਥੇ ਠੇਕਾ ਖੁੱਲ੍ਹੇ ਉੱਥੇ ਗਾਹਕ ਹੈ ਨਹੀਂ ਸੀ, ਔਰ ਬਾਅਦ 'ਚ ਪਤਾ ਲੱਗਿਆ ਜੀ ਕਿ ਹੋਮ ਡਿਲੀਵਰੀ ਇੰਨੀ ਹੋ ਗਈ ਨਜਾਇਜ਼ ਸ਼ਰਾਬ ਦੀ ਕਿ ਕਾਂਗਰਸ ਦੇ ਲੀਡਰ ਨੇ ਵੀ ਬਾਅਦ 'ਚ ਫਾਈਨੈਂਸ ਮਿਨਿਸਟਰ ਨੂੰ ਵੀ ਕਹਿਣਾ ਪੈ ਗਿਆ ਕਿ 2200 ਕਰੋੜ ਦੀ ਨਜਾਇਜ਼ ਸ਼ਰਾਬ ਇਹਨਾਂ ਦਿਨਾਂ ਦੇ ਵਿੱਚ ਕਰਫਿਊ ਦੇ ਵਿੱਚ ਵਿਕ ਗਈ। ਅਤੇ ਉਸ ਤੋਂ ਵੱਡਾ ਜ਼ੁਲਮ ਹੈ ਕਿ ਫਿਰ ਸਰਕਾਰ ਨੇ ਫੈਸਲਾ ਕਰ ਦਿੱਤਾ ਕਿ 676 ਕਰੋੜ ਰੁਪਈਆ ਇਹਨਾਂ ਠੇਕੇਦਾਰਾਂ ਨੂੰ ਮਾਫ਼ ਕਰਨਾ ਬਣਦਾ, ਕਿਉਂਕਿ ਇਹਨਾਂ ਦੇ ਠੇਕੇ ਬੰਦ ਰਹੇ। ਇਹ ਤਾਂ ਸਰਕਾਰ ਹੀ ਠੇਕਿਆਂ ਵਾਲਿਆਂ ਦੀ ਆ, ਠੇਕਿਆਂ ਵਾਲਿਆਂ ਵਾਸਤੇ ਆ, ਠੇਕੇ ਵਾਲੇ ਚਲਾਈ ਜਾਂਦੇ ਆ। ਹੁਣ ਸਮਝ ਨਹੀਂ ਲੱਗਦੀ ਵੀ 2 ਕੈਟੇਗਰੀਆਂ, ਵੇਖੋ ਹੈਰਾਨਗੀ ਗੱਲ ਹੈ, ਕੋਈ ਤੀਜਾ ਬੰਦਾ ਮੈਨੂੰ ਲੱਭ ਦਿਓ ਕੋਈ ਰਿਕਸ਼ੇ ਵਾਲਾ ਵੀ ਜਿਹਨੂੰ ਸਰਕਾਰ ਨੇ 5 ਰੁਪਈਏ ਦਿੱਤੇ ਹੋਣ, ਠੇਕੇ ਵਾਲਿਆਂ ਦੇ 676 ਕਰੋੜ ਰੁਪਈਏ, ਅਤੇ ਜਿਹੜੇ ਰੇਤਾ ਵਾਲੇ ਆ ਉਹਨਾਂ ਦੇ ਜਿਹੜੇ ਹੈਗੇ ਆ 21-22 ਕਰੋੜ ਰੁਪਇਆ ਮਹੀਨੇ ਦਾ ਉਹਨਾਂ ਨੂੰ ਮਾਫ਼ ਕੀਤਾ, ਵੀ ਤੁਸੀਂ ਇੰਨਾ ਦਿਓ, ਤੁਸੀਂ ਗਰੀਬ ਲੋਕ ਹੋ, ਅਤੇ ਬਾਕੀ ਰੱਬ ਆਸਰੇ।
ਬਾਬਾ ਸਾਹਿਬ ਤੁਸੀਂ ਰੇਤੇ ਦੀ ਗੱਲ ਕੀਤੀ ਆ ਉਹਦੇ ਤੇ ਆ ਜਾਂਦੇ ਆ ਕਿਉਂਕਿ ਅੱਜ ਕੱਲ ਵੀਡੀਓ ਇੱਕ ਕਾਫੀ ਵਾਇਰਲ ਹੋ ਰਹੀ ਆ ਤੇ ਯੂਥ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਆ ਉਹਨਾਂ ਨੇ ਵੀ ਆਨੰਦਪੁਰ ਸਾਹਿਬ ਹਲਕੇ ਦੇ ਉਂਗਲੀ ਚੁੱਕੀ ਹੈ ਕਿ 90% ਉੱਥੇ ਮਾਈਨਿੰਗ ਚੱਲਦੀ ਆ। ਉਸ ਤੋਂ ਬਾਅਦ ਇੱਕ ਸਪੀਕਰ ਸਾਡੇ ਰਾਣਾ ਜੀ ਉਹਨਾਂ ਦੀ ਪੁਰਾਣੀ ਵੀਡੀਓ ਆ ਇਲੈਕਸ਼ਨਾਂ ਤੋਂ ਪਹਿਲਾਂ ਉਹ ਕਹਿ ਰਹੇ ਵੀ ਸਰਕਾਰ ਦੇ ਜਿਹੜੇ ਹੈਗੇ ਆ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ ਅਤੇ ਸੰਦੋਆ ਸਾਹਿਬ ਜਿਹੜੇ ਹੈਗੇ ਹਲਕਾ ਵਿਧਾਇਕ ਉਹ ਵੀ ਵਿਰੋਧ ਕਰਦੇ ਰਹੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ 'ਤੇ ਹਮਲੇ ਵੀ ਹੋਏ ਆ ਮਾਈਨਿੰਗ ਨੂੰ ਲੈ ਕੇ ਤਾਂ ਅੱਜ ਵੀ ਜਿਹੜੀ ਹੈਗੀ ਆ ਰੋਪੜ ਜ਼ਿਲ੍ਹੇ 'ਚ ਨਜਾਇਜ਼ ਮਾਈਨਿੰਗ ਲਗਾਤਾਰ ਜਾਰੀ ਹੈ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਗੱਲ ਇਹ ਆ ਵੀ ਕੋਈ ਜਗ੍ਹਾ ਚੱਲੇ ਜੋ ਰੋਪੜ ਦੇ ਵਿੱਚ ਆ ਘਨੌਲੀ ਬੈਰੀਅਰ 'ਤੇ ਮੈਂ ਕਿੰਨੀ ਵਾਰੀ ਦੇਖਿਆ ਸ਼ਰੇਆਮ ਗੁੰਡਾ ਪਰਚੀ ਦਾ ਨਾਕਾ ਲੱਗਿਆ ਰਹਿੰਦਾ, ਅੰਗਰੇਜ਼ੀ ਦੀਆਂ ਅਖਬਾਰਾਂ 'ਚ ਵੱਡੀਆਂ ਵੱਡੀਆਂ ਖਬਰਾਂ ਲੱਗ ਗਈਆਂ ਤਾਂ ਨਹੀਂ ਕਿਸੇ ਨੇ ਹਿਲਾਇਆ। ਹੁਣ ਮਣਕੂ ਮਾਜਰਾ ਪਿੰਡ ਆ, ਤੁਸੀਂ ਨੂਰਪੁਰ ਬੇਦੀ ਤੋਂ ਝੱਜ ਚੌਂਕ ਨੂੰ ਜਾਂਦੇ ਹੋ, ਹਾਈਵੇ ਦੇ ਉੱਤੇ ਟੇਬਲ ਲੱਗਿਆ ਜੀ ਜਿਹੜੀ ਆ ਗੁੰਡਾ ਪਰਚੀ ਦਾ। ਇੱਕ ਤਾਂ ਮੈਂ ਪਹਿਲਾਂ ਜਿਹੜੇ ਹੈਗੇ ਆ ਯੂਥ ਦੇ ਕਾਂਗਰਸ ਦੇ ਪ੍ਰਧਾਨ ਸਾਹਿਬ ਨੂੰ ਪੁੱਛਦਾ ਵੀ ਚਲੋ ਜਿਹੜਾ 10% ਵਾਲਾ ਤੁਸੀਂ ਮੰਨਿਆ ਕਿ 10% ਇੱਥੇ ਹੁੰਦੀ ਹੈ, 90% ਅਨੰਦਪੁਰ ਸਾਹਿਬ 'ਚ ਹੁੰਦੀ ਹੈ, ਉਹ ਮਣਕੂ ਮਾਜਰੇ ਕਿੱਦਾਂ ਗੁੰਡਾ ਟੈਕਸ ਦਾ ਲੱਗਿਆ ਹੋਇਆ? ਉਹ ਵੀ ਜਰਾ ਕਾਇੰਡਲੀ ਦੱਸਣ ਦੀ ਕੋਸ਼ਿਸ਼ ਕਰੋ ਵੀ ਉਹ ਤਾਂ ਤੁਹਾਡੇ ਹਲਕੇ 'ਚ ਪੈਂਦਾ, ਆੜਾ ਘਨੌਲੀ ਵਾਲਾ ਲੱਗਦਾ ਸੀਗਾ, ਇਹ ਤਾਂ ਰੋਪੜ ਹਲਕੇ 'ਚ ਪੈਂਦਾ, ਇਹਦਾ ਤਾਂ ਵਰਿੰਦਰ ਸਿੰਘ ਢਿੱਲੋਂ ਜੀ ਦੱਸ ਦਿੰਦੇ। ਅਤੇ ਜਿਹੜਾ 90% ਕਹਿ ਰਿਹਾ ਕਿ ਅਨੰਦਪੁਰ ਸਾਹਿਬ 'ਚ, ਇਹ ਹੁਣ ਸਾਡੀ ਐਲੀਗੇਸ਼ਨ ਤਾਂ ਹੈ ਨਹੀਂ, ਰੂਲਿੰਗ ਪਾਰਟੀ ਦਾ ਕਾਂਗਰਸ ਦਾ ਪ੍ਰਧਾਨ ਵਰਿੰਦਰ ਸਿੰਘ ਢਿੱਲੋਂ ਕਹਿ ਰਿਹਾ। ਅਤੇ ਹੁਣ ਮੁੱਖ ਮੰਤਰੀ ਸਾਹਿਬ ਦੱਸ ਦੇਣ ਵੀ ਪੈਸਾ ਕਿਹਦੀ ਕਿਹਦੀ ਜੇਬ 'ਚ ਜਾ ਰਿਹਾ। ਇਹ ਤਾਂ ਮੰਨ ਲਿਆ ਕਾਂਗਰਸ ਨੇ, ਕਿਉਂਕਿ ਚਲੋ ਯੂਥ ਦਾ ਪ੍ਰਧਾਨ ਕੋਈ ਛੋਟੀ ਗੱਲ ਨਹੀਂ, ਯੂਥ ਦੇ ਪ੍ਰਧਾਨ ਨੇ ਕਹਿਤਾ ਕਿ 90% ਮਾਈਨਿੰਗ ਅਨੰਦਪੁਰ ਸਾਹਿਬ 'ਚ ਹੁੰਦੀ ਹੈ। ਰਾਣਾ ਜੀ ਉੱਥੇ ਦੇ MLA ਆ, ਪੰਜਾਬ ਵਿਧਾਨ ਸਭਾ ਦੇ ਸਪੀਕਰ, ਉਹ ਵੀ ਜ਼ਿੰਮੇਵਾਰ ਅਹੁਦੇ 'ਤੇ ਆ। ਅਤੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਵੀ ਆਪਣੇ ਕਾਂਗਰਸ ਦੇ ਯੂਥ ਪ੍ਰਧਾਨ ਨੇ ਜਿਹੜਾ ਕਿਹਾ ਕਿ 90% ਨਜਾਇਜ਼ ਮਾਈਨਿੰਗ ਹੁੰਦੀ ਹੈ, ਉਹਦਾ ਪੈਸਾ ਕਿਹਦੀ ਕਿਹਦੀ ਜੇਬ 'ਚ ਕਿੰਨਾ ਕਿੰਨਾ ਜਾਂਦਾ, ਇਮਾਨਦਾਰੀ ਨਾਲ ਹਿਸਾਬ ਹੀ ਦੱਸ ਦਿਓ। ਚੀਮਾ ਸਾਹਿਬ, ਰੋਜ਼ਗਾਰ ਮੰਗ ਰਹੇ DP ਟੀਚਰਾਂ 'ਤੇ ਸੋਸ਼ਲ ਡਿਸਟੈਂਸ ਨੂੰ ਲੈ ਕੇ ਪਰਚਾ ਦਰਜ ਕਰ ਦਿੱਤਾ, ਜਦੋਂ ਕਿ ਜਿਹੜੇ ਹੈਗੇ ਕਾਂਗਰਸੀ ਲਗਾਤਾਰ ਟੋਲਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕਰਦੇ ਆ ਜਾਂ ਸਮਾਗਮ ਕਰਦੇ ਆਪਣੇ, ਉਹਨਾਂ ਦੇ ਉੱਤੇ ਕੋਈ ਲਾਗੂ ਨਹੀਂ ਹੁੰਦਾ ਸੋਸ਼ਲ ਡਿਸਟੈਂਸ ਦਾ? ਦੇਖੋ, ਮੈਂ ਸਮਝਦਾ ਕਿ ਹੈਲਥ ਵਾਲੇ ਮਾਮਲੇ ਦੇ ਵਿੱਚ ਪ੍ਰੀਕਾਸ਼ਨ ਤਾਂ ਸਾਰਿਆਂ ਨੂੰ ਲੈਣੀ ਚਾਹੀਦੀ ਆ, ਪਰ ਐਮਰਜੈਂਸੀ ਵੀ ਜਿਹੜੀ ਆ ਡੈਮੋਕ੍ਰੇਟਿਕ ਕੰਟਰੀ ਦੇ ਵਿੱਚ ਇਹਨੂੰ ਕਹਿ ਕੇ ਨਹੀਂ ਲਈ ਜਾਣੀ ਚਾਹੀਦੀ। ਇਹ ਹੁਣ ਸਰਕਾਰ ਜਿਹੜੀ ਆ, ਇਹ ਜਿਹੜੀ ਕਾਂਗਰਸ ਨੇ 1975 'ਚ ਐਮਰਜੈਂਸੀ ਲਾਈ ਸੀ, ਉਹ ਕੰਮ ਕਰਨ ਵਾਲੀ ਆ ਵੀ ਵਿਰੋਧੀਆਂ ਦੀ ਆਵਾਜ਼ ਬੰਦ ਕਰਨ ਦਾ ਇੱਕ ਸੌਖਾ ਤਰੀਕਾ ਹੋ ਗਿਆ ਕਿ ਪਰਚਾ ਦੇ ਦਿਓ। ਮੈਂ ਕਹਿੰਦਾ ਕਿ ਇਹ ਜ਼ੁਲਮ ਨਾ ਕਰੋ ਲੋਕਾਂ 'ਤੇ, ਕਿੰਨੀ ਕੁ ਦੇਰ ਲੋਕਾਂ ਨੂੰ ਅੰਦਰ 'ਚ ਡੱਕ ਕੇ ਤੁਸੀਂ ਪਰਚਿਆਂ ਨੂੰ ਰੋਕ ਲਓਗੇ? ਜਦੋਂ ਤੁਸੀਂ ਇਨਸਾਫ ਕਿਸੇ ਨੂੰ ਦੇ ਹੀ ਨਹੀਂ ਰਹੇ, ਸਰਕਾਰ ਤਾਂ ਜੰਗਲਾਂ 'ਚ ਚਲੇਗੀ, ਅਤੇ ਜੰਗਲਾਂ 'ਚ ਕਹਿੰਦੇ ਅੱਗੇ ਸੱਪ ਨਿਕਲਣ ਲੱਗੇ, ਅੱਜ ਕਹਿੰਦੇ ਉੱਥੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਜੰਗਲ ਦੇ ਵਿੱਚ ਨਿਵਾਸ ਆ ਉੱਥੇ ਸੱਪ ਬੈਠਾ, ਅਤੇ ਹੁਣ ਪਹਿਲਾਂ ਤੁਹਾਨੂੰ ਕਰੋਨਾ ਨਹੀਂ ਨਿਕਲ ਦਿੰਦਾ, ਹੁਣ ਬਾਹਰ ਸੱਪ ਪੈਣ ਲੱਗ ਗਏ, ਅਤੇ ਹੁਣ ਲੋਕ ਕਿੱਥੇ ਜਾਣ? ਤੁਸੀਂ ਕਿਸੇ ਵਸਦੇ ਸ਼ਹਿਰ 'ਚ ਰਹੋ ਜਿੱਥੇ ਕੋਈ ਲੋਕ ਤੁਹਾਨੂੰ ਮਿਲ ਸਕਣ, ਅਤੇ ਜੇ ਵਿਚਾਰੇ ਹੁਣ ਇੰਨੀ ਗਰਮੀ 'ਚ ਪ੍ਰੋਟੈਸਟ ਕਰਨਾ ਸੌਖਾ, ਅੱਜ ਅਸੀਂ ਕਰਕੇ ਆਏ, ਤੁਸੀਂ ਦੇਖੋ ਨਾ, ਤੁਸੀਂ ਵੀ ਸਾਡੇ ਨਾਲ ਹੀ ਸੀ, ਤੁਹਾਨੂੰ ਵੀ ਕੱਪੜੇ ਬਦਲਣੇ ਪੈਣੇ, ਜਾ ਕੇ ਉਹਨੇ ਘਰ 'ਤੇ ਸਾਨੂੰ ਵੀ ਬਦਲਣੇ ਪੈਣੇ, ਪਸੀਨੋ ਪਸੀਨੀ ਸਾਰੇ ਹੁੰਦੇ ਆ, ਅਤੇ ਮਜਬੂਰੀਆਂ ਕਰਕੇ ਲੋਕ ਬਾਹਰ ਨਿਕਲਦੇ ਆ, ਨਹੀਂ ਤਾਂ ਸਾਰਿਆਂ ਦਾ ਦਿਲ ਕਰਦਾ ਕਿ AC ਚਲਾ ਕੇ ਉੱਥੇ ਬੈਠੇ ਰਹੀਏ। ਪਰ ਹੁਣ ਪੰਜਾਬ ਦੇ ਵਿੱਚ ਐਮਰਜੈਂਸੀ 'ਤੇ ਨਾ ਲਾ ਦਿਓ ਨਾ, ਵੀ ਜਦੋਂ ਵਿਰੋਧੀ ਨੂੰ ਹਰਾਸ ਕਰਨਾ ਉਹਦੇ 'ਤੇ ਸੋਸ਼ਲ ਡਿਸਟੈਂਸਿੰਗ ਦਾ ਪਰਚਾ ਦੇ ਦਿਓ, ਆਪਣਾ ਜ਼ਿੰਦਗੀ ਉਹਦੀ ਹੈ, ਪਰ ਇਹ ਵੀ ਦੇਖੋ ਕਿ ਕਿਸ ਮਜਬੂਰੀ ਕਰਕੇ ਉਹਨੂੰ ਬਾਹਰ ਨਿਕਲਣਾ ਪੈ ਰਿਹਾ। ਜੇ ਤੁਸੀਂ ਇੰਨੇ ਚੰਗੇ ਹੁੰਦੇ ਉਹਦੀ ਗੱਲ ਉੱਥੇ ਬੈਠੇ ਨਹੀਂ ਸੁਣ ਲੈਂਦੇ, ਅਤੇ ਨਾ ਇਹ ਕੰਮ ਕਰਨਾ ਪੈਂਦਾ ਅਗਲੇ ਨੂੰ। ਇੱਕ ਤੁਸੀਂ ਮੁੱਦਾ ਹੋਰ ਵੀ ਚੱਕਿਆ, ਜਿਹੜੇ ਰਾਸ਼ਨ ਜਿਹੜੇ ਹੈਗੇ ਨੀਲੇ ਕਾਰਡ ਕੱਟੇ ਗਏ ਆ ਜਿਹੜੇ ਲੋਕਾਂ ਦੇ, ਗਰੀਬ ਲੋਕਾਂ ਦੇ, ਅਤੇ ਰਾਸ਼ਨ ਦੀ ਵੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਰੋਨਾ ਵਾਇਰਸ ਦੇ ਦੌਰਾਨ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ ਰਾਸ਼ਨ ਆਇਆ ਕਿ ਕਾਫੀ ਲੋਕਾਂ ਦੀ ਸ਼ਿਕਾਇਤਾਂ ਨਹੀਂ ਆ ਕਿ ਰਾਸ਼ਨ ਪਹੁੰਚਿਆ ਹੀ ਨਹੀਂ? ਇੱਕ ਤਾਂ ਹੁੰਦਾ ਜਿਹੜਾ ਕਿ ਰਾਸ਼ਨ ਨਾ ਦੇਣਾ, ਪਰ ਦੂਜੀ ਜਿਹੜੀ ਗੱਲ ਹੈ ਸੈਣੀ ਸਾਹਿਬ ਇੱਥੇ ਹੈ ਕਿ ਦੂਜੇ ਦੇ ਮੂੰਹ 'ਚੋਂ ਰਾਸ਼ਨ ਖੋਣਾ। ਇਸ ਕਾਂਗਰਸ ਸਰਕਾਰ ਨੇ ਗਰੀਬਾਂ ਦਾ ਆਇਆ ਹੋਇਆ ਰਾਸ਼ਨ ਮੁਫਤ ਦਾ ਕੇਂਦਰ ਸਰਕਾਰ ਦਾ ਉਹਨਾਂ ਦੇ ਮੂੰਹ ਦੇ ਵਿੱਚੋਂ ਕੱਢਿਆ ਔਰ ਉਹ ਕਾਂਗਰਸ ਵਾਲਿਆਂ ਦੇ ਘਰਾਂ 'ਚ ਪਿਆ। ਹੁਣ ਦੱਸੋ, ਜੇ ਇਹਦੇ 'ਚ ਸਾਡੀ ਐਲੀਗੇਸ਼ਨ ਦੇ ਵਿੱਚ ਦਮ ਨਹੀਂ ਹੈ ਤਾਂ ਫਿਰ ਇਹਦੀ ਜੁਡੀਸ਼ੀਅਲ ਜਾਂਚ ਕਰਾਉਣ 'ਚ ਹਰਜ ਕੀ ਸੀ? ਛੋਟੀ ਗੱਲ ਤਾਂ ਨਹੀਂ ਨਾ ਕਿ ਸਾਰਾ ਲੋਕਡਾਊਨ ਦਾ ਪੀਰੀਅਡ ਨਿਕਲ ਗਿਆ। ਗਰੀਬ ਲੋਕ ਜਿਹੜੇ ਸੀ, ਭਾਵੇਂ ਪ੍ਰਵਾਸੀ ਸੀ, ਰੋਪੜ ਸੀ, ਲੁਧਿਆਣੇ ਸੀ, ਵਿਚਾਰੇ ਸਾਰੇ ਛੱਡ ਕੇ ਭੱਜ ਗਏ ਵੀ ਸਾਨੂੰ ਇੱਕ ਡੰਗ ਦੀ ਵੀ ਰੋਟੀ ਨਹੀਂ ਮਿਲਦੀ ਰਹੀ। ਆ ਤਾਂ ਗੁਰੂ ਘਰਾਂ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮਿਹਨਤ ਕਰਕੇ, HEPC ਨੇ, ਧਾਰਮਿਕ ਸੰਸਥਾਵਾਂ ਨੇ, ਸਾਰਿਆਂ ਨੇ ਜਿੰਨੀ ਸੇਵਾ ਕਰ ਸਕਦੇ ਸੀ ਕੋਈ ਲੋਕਾਂ ਦੀ ਬਾਂਹ ਫੜੀ। ਨਹੀਂ ਤਾਂ ਜੋ ਇਹਨਾਂ ਦਾ ਹਾਲ ਸੀ, ਤੁਸੀਂ ਦੇਖੋ ਸਾਰਾ ਲੋਕਡਾਊਨ ਦਾ ਪੀਰੀਅਡ ਨਿਕਲ ਗਿਆ ਅਤੇ ਕੇਂਦਰ ਦੇ ਮੰਤਰੀ ਨੂੰ ਟਵੀਟ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਪਿਆ ਕਿ 1% ਵੀ ਰਾਸ਼ਨ ਦੀ ਡਿਸਟ੍ਰੀਬਿਊਸ਼ਨ ਨਹੀਂ ਹੋਈ, ਕਿਰਪਾ ਕਰਕੇ ਧਿਆਨ ਦਿਓ। ਅਫੀਸ਼ੀਅਲ ਰਿਕਾਰਡ ਤੋਂ ਕਿਹਾ ਨਾ ਮੰਤਰੀ ਨੇ, ਐਵੇਂ ਤਾਂ ਨਹੀਂ ਮੰਤਰੀ ਨੇ ਕੇਂਦਰ ਦਿਨ ਕਹਿਤਾ, ਜਦੋਂ ਉਹਨੇ ਪੁੱਛਿਆ ਤੁਹਾਡੇ ਵੀ ਕਿੰਨਾ ਵੰਡਿਆ ਗਿਆ ਅਤੇ ਰਿਪੋਰਟ ਆਈ ਕਿ 1%।
ਤੇ ਜੇ 1% ਵੰਡਿਆ ਗਿਆ ਤੇ 99% ਨਹੀਂ ਵੰਡਿਆ ਗਿਆ ਤੇ ਕਿਹਨੂੰ ਦਿੱਤਾ ਗਿਆ? ਕੁਛ ਤਾਂ ਘਟਾਲਾ ਛੋਟਾ ਨਹੀਂ ਨਾ, ਬਹੁਤ ਵੱਡਾ। ਇਸ ਕਰਕੇ ਇਹਦੀ ਜਾਂਚ ਜੇ ਹੋਏਗੀ ਨਹੀਂ ਤਾਂ ਫਿਰ ਤੁਸੀਂ ਦੱਸੋ ਇਹਦਾ ਪਾਪ ਹੈ। ਇਹ ਇਹ ਸਿਰ ਚੜ੍ਹ ਕੇ ਬੋਲੇਗਾ, ਗਰੀਬਾਂ ਦਾ ਖਾਤਾ ਐਵੇਂ ਨਹੀਂ ਜਾਂਦਾ। ਅੱਜ ਨਹੀਂ ਕੱਲ੍ਹ ਨੂੰ ਬੋਲੇਗਾ, ਇਹ ਇਹ ਇਸ਼ੂ ਤਾਂ ਬਣੇਗੇ। ਚੀਮਾ ਸਾਹਿਬ, ਮੋਦੀਖਾਨੇ ਦਾ ਜਿਹੜਾ ਗੁਰੂ ਨਾਨਕ ਮੋਦੀਖਾਨੇ ਦਾ ਮਾਮਲਾ ਸਾਹਮਣੇ ਆਇਆ, ਬਹੁਤ ਲੋਕਾਂ ਦੇ ਸਾਹਮਣੇ ਪਤਾ ਲੱਗਿਆ ਕਿ ਡਰੱਗ ਦੇ ਵਿੱਚ, ਦਵਾਈਆਂ ਦੇ ਵਿੱਚ ਕਿਸ ਤਰ੍ਹਾਂ ਗਰੀਬ ਲੋਕਾਂ ਦੀ ਲੁੱਟ ਹੁੰਦੀ ਹੈ, ਜਿਹੜੀਆਂ ਰੇਟ ਕੁਛ ਲਿਖੇ ਹੋਏ ਅਤੇ ਉਹਨਾਂ ਦੇ ਅਸਲ ਰੇਟ ਕੁਛ ਹੋਰ ਹੈ। ਕਿਸ ਤਰ੍ਹਾਂ ਦੇਖਦੇ ਕਿ ਲੋਕ ਹੁਣ ਪੂਰੇ ਪੰਜਾਬ ਦੇ ਵਿੱਚ ਮੰਗ ਕਰ ਰਹੇ ਕਿ ਜੇ ਇਹ ਮੋਦੀਖਾਨੇ ਖੁੱਲ੍ਹਣੇ ਚਾਹੀਦੇ ਹੈ? ਦੇਖੋ, ਜਿਹੜੇ ਮੈਡੀਕਲ ਪ੍ਰੋਫੈਸ਼ਨ ਹੈ, ਬੜਾ ਨੋਬਲ ਪ੍ਰੋਫੈਸ਼ਨ ਹੈ, ਪਰ ਇਹ ਮੰਨਣਾ ਪਏਗਾ ਕਿ ਇਸ ਵੇਲੇ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ। ਹੁਣ ਦੇਖੋ, ਸ਼ਰਮ ਵੀ ਆਉਂਦੀ ਹੈ, ਮੈਂ ਆਪ ਵੀ ਇਸੇ ਪੇਸ਼ੇ ਨਾਲ ਜੁੜਿਆ ਹੋਇਆ, ਕਿ ਇੱਕ ਪਾਸੇ ਮਹਾਂਮਾਰੀ ਸੀ ਅਤੇ ਇੱਕ ਪਾਸੇ ਜਿਹੜੇ ਕਾਰਪੋਰੇਟ ਹੋਸਪਿਟਲ ਜਿਨ੍ਹਾਂ ਨੇ ਵੱਡੇ ਵੱਡੇ ਸਰਕਾਰਾਂ ਤੋਂ ਫਾਇਦੇ ਲਏ, ਜ਼ਮੀਨਾਂ ਲਈਆਂ, ਉਹਨਾਂ ਦੀਆਂ ਰੇਟ ਲਿਸਟਾਂ ਲੱਗ ਗਈਆਂ ਕਿ ਇੱਕ ਦਿਨ ਦਾ 3 ਲੱਖ ਰੁਪਈਆ ਅਸੀਂ ਮਿਨੀਮਮ ਚਾਰਜਸ ਲਵਾਂਗੇ। ਪੰਜਾਬ ਦੇ ਵਿੱਚ ਵੀ ਹੋਇਆ, ਦਿੱਲੀ ਦੇ ਵਿੱਚ ਇਸ ਤੋਂ ਵੱਧ ਹੋਇਆ, ਔਰ ਇੱਥੋਂ ਤੱਕ ਰੇਟ ਲਿਸਟਾਂ ਦੇ ਵਿੱਚ ਲਿਖ ਦਿੱਤਾ ਉਹਨਾਂ ਨੇ ਕਿ ਤੁਸੀਂ ਭਾਵੇਂ 1 ਦਿਨ ਵਾਸਤੇ ਰੁਕੋ, 4 ਲੱਖ ਰੁਪਈਆ ਪਹਿਲਾਂ ਜਮ੍ਹਾਂ ਹੋਊਗਾ ਅਤੇ ਫਿਰ ਪੇਸ਼ੈਂਟ ਦਾਖਲ ਕਰਾ ਕੋਵਿਡ ਦਾ। ਹੁਣ ਜਿਹੜੀ ਮਹਾਂਮਾਰੀ 'ਚ ਸਾਰਾ ਟੱਬਰ ਜੇ ਪ੍ਰਭਾਵਿਤ ਹੋ ਜਾਂਦਾ, ਆਮ ਹੀ ਹੋ ਜਾਂਦਾ, ਤਾਂ ਤੁਸੀਂ ਇੱਕ ਬੰਦੇ ਦਾ 1 ਦਿਨ ਦਾ 4 ਲੱਖ ਰੁਪਈਆ ਉੱਥੇ ਜਮ੍ਹਾਂ ਕਰਾਉਣਾ, ਬੰਦਾ ਘਰ ਬਾਰ ਵੇਚੂਗਾ ਤਾਂ ਕੀ ਕਰੂਗਾ? ਇਸੇ ਤਰ੍ਹਾਂ ਹੀ ਨਾਲ ਜਿਹੜਾ ਕੈਮਿਸਟ ਦਾ ਧੰਦਾ ਜੁੜ ਗਿਆ, ਇਹ ਕਾਫੀ ਦੇਰ ਤੋਂ ਸ਼ੱਕ ਦੇ ਘੇਰੇ 'ਚ ਹੈ। ਕੁਛ ਲੈਬੋਰਟਰੀਆਂ ਸ਼ੱਕ ਦੇ ਘੇਰੇ 'ਚ ਹੈ ਕਿ ਡਾਕਟਰ ਕਮਿਸ਼ਨ ਲੈਂਦੇ ਆ, ਕੁਛ ਕੈਮਿਸਟ ਸ਼ੋਪਾਂ ਸ਼ੱਕ ਦੇ ਘੇਰੇ 'ਚ ਆ। ਮੈਂ ਇਹਦੇ ਵਾਸਤੇ ਅੱਗੇ ਵੀ ਆਪਣੇ ਕਈ ਦੋਸਤਾਂ ਨੂੰ, ਇੰਡੀਅਨ ਮੈਡੀਕਲ ਐਸੋਸੀਏਸ਼ਨ ਨੂੰ ਆਪ ਇਸ ਵਾਸਤੇ ਬੇਨਤੀ ਕੀਤੀ ਹੈ ਕਿ ਇਹ ਚੀਜ਼ਾਂ ਪ੍ਰੋਫੈਸ਼ਨ ਨੂੰ ਬਦਨਾਮ ਕਰੀਆਂ। ਬਹੁਤ ਅੱਛੇ ਡਾਕਟਰ ਹੈਗੇ ਆ ਜਿਹੜੇ ਅੱਜ ਵੀ ਜ਼ਮੀਰ ਦੀ ਆਵਾਜ਼ 'ਤੇ ਕੰਮ ਕਰਦੇ, ਬੜੇ ਚੰਗੇ ਕੈਮਿਸਟ ਵੀ ਹੈਗੇ ਜਿਹੜੇ ਅੱਜ ਵੀ ਰੱਬ ਦੇ ਨਾਂ ਤੋਂ ਲੈ ਕੇ ਅਤੇ ਮਰੀਜ਼ਾਂ ਨਾਲ ਖੜ੍ਹਦੇ, ਪਰ ਮਾੜੇ ਲੋਕ ਜਿਹੜੇ ਆ ਇਸ ਪ੍ਰੋਫੈਸ਼ਨ ਨੂੰ ਬੰਦ ਕਰ ਰਹੇ। ਉਹਦਾ ਅਸਲੀ ਤਰੀਕਾ ਇਹ ਹੁੰਦਾ ਕਿ ਪ੍ਰੋਫੈਸ਼ਨ ਦੇ ਅੰਦਰੋਂ ਆਵਾਜ਼ ਉੱਠੇ। ਮੈਂ IMA ਨੂੰ ਖਾਸ ਤੌਰ 'ਤੇ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਸਾਡੇ ਭਰਾ ਨੇ, ਕਿ ਜਿਹੜਾ ਵੀ ਇਹੋ ਜਿਹੇ ਧੰਦੇ 'ਚ ਇਨਵਾਲਵ ਹੁੰਦਾ, ਆਪ ਅੱਗੇ ਆ ਕੇ ਉਹਨੂੰ ਐਕਸਪੋਜ਼ ਕਰੋ, ਕਿਉਂਕਿ ਥੋੜ੍ਹੇ ਲੋਕ ਹੁੰਦੇ ਆ ਬਹੁਤ ਬਦਨਾਮ ਕਰਦੇ ਪ੍ਰੋਫੈਸ਼ਨ ਨੂੰ। ਇਸ ਕਰਕੇ ਜੇ ਆਪ ਅਸੀਂ ਪੁਆਇੰਟ ਆਊਟ ਕਰਾਂਗੇ, ਉਹਦੇ ਨਾਲ ਸਾਡੇ ਪ੍ਰੋਫੈਸ਼ਨ ਦੀ ਇੱਜ਼ਤ ਵੱਧਦੀ ਹੈ। ਇਸ ਕਰਕੇ ਜਿਹੜੇ ਕੈਮਿਸਟ ਐਸੋਸੀਏਸ਼ਨ ਹੈਗੀਆਂ ਉਹਨਾਂ ਨੂੰ ਵੀ ਚਾਹੀਦਾ, ਕਿਉਂਕਿ ਚੰਗੇ ਲੋਕ ਉਹਨਾਂ 'ਚ ਵੀ ਹੈਗੇ ਨੇ, ਪਰ ਜਿਹੜੇ ਬੰਦਿਆਂ ਨੇ ਧੰਦਾ ਬਣਾ ਲਿਆ ਡਾਕਟਰਾਂ ਨਾਲ ਰਲ ਕੇ, ਹਸਪਤਾਲਾਂ ਨਾਲ ਰਲ ਕੇ, ਕਮਿਸ਼ਨਾਂ ਦੇਣ ਦਾ, ਮਾੜੀਆਂ ਦਵਾਈਆਂ ਸਬ ਸਟੈਂਡਰਡ ਵਰਤਣ ਦਾ, ਬਹੁਤ ਵੱਡੇ ਪ੍ਰੋਫਿਟ ਲੈਣ ਦਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਇਸ ਕਰਕੇ ਜਾਗਰਤੀ ਦੀ ਵੀ ਇਹਦੇ ਨਾਲ ਲੋੜ ਆ, ਲੇਕਿਨ ਇਹਦੇ ਵਾਸਤੇ ਜ਼ਿਆਦਾ ਚੰਗੀ ਗੱਲ ਹੈ ਕਿ ਉਹ ਜਿਹੜੇ ਪ੍ਰੋਫੈਸ਼ਨਲ ਆ ਉਹ ਆਪ ਇੱਥੇ ਪੈਰਾਂ ਦੇਣ, ਅਤੇ ਉਹਦੇ ਨਾਲ ਮੈਂ ਸਮਝਦਾ ਚੰਗਾ ਪ੍ਰੋਫੈਸ਼ਨ ਹੈ, ਨੋਬਲ ਪ੍ਰੋਫੈਸ਼ਨ ਹੈ, ਲੋਕਾਂ ਦੀਆਂ ਅਸੀਸਾਂ ਵੀ ਲੈਣਗੇ, ਲੋਕ ਉਹਨਾਂ ਵਾਸਤੇ ਅਰਦਾਸਾਂ ਵੀ ਕਰਨਗੇ, ਅਤੇ ਗੁੱਡਵਿਲ ਵੀ ਇਹਦੇ ਨਾਲ ਵਧੇਗੀ। ਚੀਮਾ ਸਾਹਿਬ, ਇੱਕ ਸ਼ਿਵ ਸੈਨਾ ਦੇ ਲੀਡਰ ਆ ਸੁਧੀਰ ਸੂਰੀ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਬੜੀਆਂ ਜਿਹੜੀਆਂ ਹੈਗੀਆਂ ਸ਼ਰਮਨਾਕ ਜਿਹੜੀਆਂ ਹੈਗੀਆਂ ਗੱਲਾਂ ਕਹੀਆਂ ਗਈਆਂ, NRI ਵੀਰਾਂ ਦੇ ਜਿਹੜੇ ਹੈਗੇ ਫੈਮਿਲੀ ਇੱਥੇ ਰਹਿ ਰਹੀਆਂ ਲੇਡੀਜ਼, ਮਹਿਲਾਵਾਂ, ਭੈਣਾਂ, ਉਹਨਾਂ ਦੇ ਬਾਰੇ ਗੱਲ ਕੀਤੀ ਗਈ ਆ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਾਫੀ ਜਿਹੜਾ ਹੈਗਾ ਮਾਹੌਲ ਖਰਾਬ ਹੋਇਆ ਇਸ ਨੂੰ ਲੈ ਕੇ, ਹਾਲਾਂਕਿ ਸੁਧੀਰ ਸੂਰੀ ਹੁਣ ਕਹਿ ਰਿਹਾ ਕਿ ਮੇਰੀ ਆਵਾਜ਼ ਡੱਬ ਕਰਕੇ ਪਾ ਦਿੱਤੀ ਗਈ ਹੈ, ਇੱਦਾਂ ਦੇ ਸਪਸ਼ਟੀਕਰਨ ਦਿੱਤੇ ਜਾ ਰਹੇ ਆ, ਪਰ ਇਹ ਜਿਹੜੀ ਵੀਡੀਓ ਪਾਈ ਆ ਬੜੀ ਗੰਦੀ ਵੀਡੀਓ ਪਾਈ ਆ, ਕਿਸ ਤਰ੍ਹਾਂ ਦੇਖਦੇ ਹੋ ਉਸਨੂੰ? ਦੇਖੋ, ਇਹ ਜਿਹੜੇ ਲੋਕ ਹੈ ਨਾ, ਇਹ ਇਨਸਾਨੀਅਤ ਵਾਸਤੇ ਚੱਲਦਾ ਫਿਰਦਾ ਖਤਰਾ ਨੇ, ਬਹੁਤ ਮਾੜੇ ਲੋਕ ਆ, ਇਹਨਾਂ ਦੇ ਧੰਦੇ ਨੇ ਇਹ ਇਹ ਜਿਹੜੇ ਇਸ ਤਰ੍ਹਾਂ ਦੇ ਬਿਆਨ ਦੇਣੇ। ਇਹ ਨਹੀਂ ਕਿ ਕੋਈ ਜਜ਼ਬਾਤਾਂ ਦੇ ਵਿੱਚੋਂ ਨਿਕਲੀ ਗੱਲ ਆ, ਇਹਨਾਂ ਨੂੰ ਪਤਾ ਹੁੰਦਾ ਕਿ ਮੈਂ ਆਹ ਗਲਤ ਗੱਲ ਕਰਨੀ ਹੈ ਅਤੇ ਇਹਦੇ ਨਾਲ ਮੈਂ ਆਹ ਚੀਜ਼ ਕਮਾਈ ਕਰਨੀ ਹੈ। ਇਹ ਪ੍ਰੋਫੈਸ਼ਨ ਨੇ, ਇਹਨਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਆ। ਇਹ ਲੋਕਾਂ 'ਚ ਨਫ਼ਰਤ ਪੈਦਾ ਕਰਦੇ ਆ, ਉਹਦੀਆਂ ਖੱਟੀ ਖਾਂਦੇ ਆ, ਇਹ ਸਿਕਿਉਰਟੀਆਂ ਲੈਂਦੇ ਆ, ਸਿਕਿਉਰਟੀਆਂ ਲੈ ਕੇ ਲੱਗੋ ਲੋਕਾਂ ਨੂੰ ਬਲੈਕਮੇਲ ਕਰਦੇ ਆ। ਇਹਨਾਂ ਦਾ ਇੱਕ ਧੰਦਾ ਪੱਕਾ, ਅਸਲੀ ਧੰਦੇ ਇਹਨਾਂ ਦੇ ਹੋਰ ਨੇ, ਇਹ ਤਾਂ ਇਹਨਾਂ ਨੇ ਇੱਕ ਆਪਣੀ ਪ੍ਰੋਟੈਕਸ਼ਨ ਦੇ ਜ਼ਰੀਏ ਰੱਖੇ ਹੋਏ। ਇਸ ਕਰਕੇ ਇਹਨਾਂ ਲੋਕਾਂ ਨੂੰ ਆਈਡੈਂਟੀਫਾਈ ਹੋਣਾ ਚਾਹੀਦਾ, ਇਹਨਾਂ ਦੀ ਤਹਿ ਤੱਕ ਜਿਹੜੀ ਆ ਜਾਂਚ ਹੋਣੀ ਚਾਹੀਦੀ। ਇਹ ਐਵੇਂ ਨਹੀਂ ਵੀ ਇੱਕ ਜਣੇ 'ਤੇ ਕੇਸ ਦਰਜ ਕਰ ਦਿਓ, ਦੂਜੇ ਦਿਨ ਜ਼ਮਾਨਤ ਕਰਾਓ। ਇਹ ਬੜਾ ਵੱਡੀ ਖਤਰਾ ਮਨੁੱਖਤਾ ਵਾਸਤੇ ਬਣ ਸਕਦੇ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਗੌਰਮੈਂਟਾਂ ਨੂੰ ਇਹਨਾਂ 'ਤੇ ਪੈਸੇ ਨਹੀਂ ਵੇਸਟ ਕਰਨੇ ਚਾਹੀਦੇ, ਸਿਕਿਉਰਟੀਆਂ ਦੇ ਕੇ ਇਹਨਾਂ ਦੀ ਥਾਂ ਜੇਲ੍ਹਾਂ 'ਚ ਹੁੰਦੀ ਹੈ, ਇਹਨਾਂ ਦੀ ਪੱਕੀ ਜਿਹੜੀ ਹੈਗੀ ਆ ਇਹਨਾਂ ਦਾ ਇਲਾਜ ਕਰਨਾ ਚਾਹੀਦਾ। ਇਹ ਛੋਟੀਆਂ ਬਿਮਾਰੀਆਂ ਨਹੀਂ ਹੈਗੀਆਂ ਕਿ ਜਿਹੜੀਆਂ ਇਕੱਲੀਆਂ ਸਿਮਟੋਮੈਟਿਕ ਟ੍ਰੀਟਮੈਂਟ ਦੇ ਨਾਲ ਠੀਕ ਹੋ ਜਾਣ, ਇਹਨਾਂ ਦੀ ਰੈਡੀਕਲ ਟ੍ਰੀਟਮੈਂਟ ਹੋਣੀ ਚਾਹੀਦੀ ਹੈ। ਇਹ ਇਨਸਾਨੀਅਤ ਵਾਸਤੇ ਖਤਰਾ ਹੈ, ਇੱਦਾਂ ਦੇ ਖਤਰੇ ਨਹੀਂ ਰਹਿਣੇ ਚਾਹੀਦੇ। ਚੀਮਾ ਸਾਹਿਬ, ਇੱਕ ਅੱਜ ਕੱਲ੍ਹ ਜਿਹੜੀ ਹੈਗੀ ਸੋਸ਼ਲ ਮੀਡੀਆ 'ਤੇ ਬਹੁਤ ਲੋਕ ਵਾਇਰਲ ਕਰ ਰਹੇ ਆ ਬਾਦਲ ਸਾਹਿਬ ਦੀ ਖਬਰ ਕਿ 1 ਕਰੋੜ ਰੁਪਏ ਜਿਹੜੇ ਹੈਗੇ ਮੈਡੀਕਲ ਦੇ ਲਿੱਤੇ ਗਏ ਆ। ਆਵਾਜ਼ ਚੁੱਕੀ ਜਾ ਰਹੀ ਕਿ ਰਾਜਨੀਤਿਕ ਸੇਵਾ ਦੀਆਂ ਗੱਲਾਂ ਕਰਦੀ ਸੀ ਅਕਾਲੀ ਦਲ, ਵਿਰੋਧੀਆਂ ਵੱਲੋਂ ਹੁਣ ਪੋਸਟਾਂ ਪਾਈਆਂ ਜਾ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ ਕਿ ਉਹ ਕਹਿੰਦੇ 1 ਕਰੋੜ ਰੁਪਏ ਦੇ ਜਿਹੜੇ ਹੈਗੇ ਮਾਲਕ ਆ ਬਾਦਲ ਸਾਹਿਬ, ਉਸਦੇ ਬਾਵਜੂਦ ਸਰਕਾਰੀ ਖਜ਼ਾਨੇ 'ਤੇ ਬੋਝ ਪਾ ਰਿਹਾ ਹੈ? ਦੇਖੋ, ਗੱਲ ਇਹ ਹੈ ਨਾ, ਪਹਿਲੀ ਤਾਂ ਗੱਲ ਹੈ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ
ਜਿਹੜਾ ਵੀ ਵਿਧਾਨ ਸਭਾ ਦਾ ਐੱਮ ਐੱਲ ਏ ਬਣਦਾ ਐੱਮ ਪੀ ਬਣਦਾ ਇੱਦਾਂ ਕੁਛ ਡਿਪਾਰਟਮੈਂਟਾਂ ਦੇ ਵੀ ਹੈਗੇ ਆ ਕੁਛ ਅਫਸਰਾਂ ਦੇ ਵੀ ਹੈਗੇ ਆ ਮੈਡੀਕਲ ਸਹੂਲਤਾਂ ਦੀ ਪ੍ਰੋਵੀਜ਼ਨ ਕਾਨੂੰਨੀ ਤੌਰ ਦੇ ਉੱਤੇ ਸਾਰਿਆਂ ਦੀ ਹੈ ਰੌਲਾ ਕੋਈ ਉਸ ਗੱਲ ਦਾ ਕਿਸੇ ਨੂੰ ਪਾਉਣਾ ਚਾਹੀਦਾ ਹੈ ਵੀ ਜੇ ਤਾਂ ਕਿਸੇ ਨੇ ਇਲਾਜ ਨਹੀਂ ਕਰਾਇਆ ਤਾਂ ਕੋਈ ਜਾਲੀ ਬਿੱਲ ਬਣਾਇਆ ਇਸ ਤੋਂ ਵੱਡਾ ਗੁਨਾਹ ਕੋਈ ਨਹੀਂ ਹੁਣ ਜਾਣ ਬੁੱਝ ਕੇ ਬਿਮਾਰ ਕੋਈ ਹੁੰਦਾ ਨਹੀਂ ਅਤੇ ਪੇਮੈਂਟ ਜਿਹੜੀ ਹੈ ਗੌਰਮੈਂਟ ਪੇ ਕਰਦੀ ਹੈ ਹੋਸਪਿਟਲ ਨੂੰ ਪੇ ਕਰਦੀ ਹੈ ਇੱਕ ਨੰਬਰ 'ਚ ਕੋਈ ਪੇਮੈਂਟ ਹੁੰਦੀ ਹੈ ਕੋਈ ਇਹ ਨਹੀਂ ਹੁੰਦਾ ਕਿ ਜਿਹੜੀ ਜੇ ਤਾਂ ਕਿਸੇ ਨੇ ਕੋਈ ਇਸ ਫੈਸਿਲਿਟੀ ਨੂੰ ਇਸ ਤਰੀਕੇ ਮਹਿਸੂਸ ਕੀਤਾ ਕਿ ਬੰਦਾ ਠੀਕ ਠਾਕ ਸੀ ਅਤੇ ਉਹਨੇ ਕਿਸੇ ਹਸਪਤਾਲ ਨਾਲ ਰਲ ਕੇ ਕੋਈ ਬਿੱਲ ਬਣਾਇਆ ਤਾਂ ਉਹਨੂੰ ਐਕਸਪੋਜ਼ ਕਰਨ ਤਾਂ ਗੱਲ ਵੀ ਬਣਦੀ ਹੁਣ ਜੇ ਕੋਈ ਬੰਦਾ ਕੁਦਰਤੀ ਜਿਹੜੀ ਹੈ ਕੋਈ ਬਿਮਾਰ ਹੋ ਜਾਂਦਾ ਕੋਈ ਸੀਰੀਅਸ ਬਿਮਾਰੀ ਹੁੰਦੀ ਹੈ ਅਤੇ ਜੇ ਐਜ਼ ਪਰ ਉਹਦੇ ਜੋ ਨੋਰਮਸ ਹੈਗੇ ਆ ਜੋ ਗੌਰਮੈਂਟ ਨੇ ਰੂਲਸ ਬਣਾਏ ਆ ਇੰਪਲਾਈਜ਼ ਵਾਸਤੇ ਵੀ ਹੈਗੇ ਆ ਅਫਸਰਾਂ ਵਾਸਤੇ ਵੀ ਹੈਗੇ ਆ ਐੱਮ ਪੀ ਐੱਮ ਵਾਸਤੇ ਵੀ ਹੈਗੇ ਆ ਹੋਰ ਵੀ ਕੈਟੇਗਰੀਆਂ ਵਾਸਤੇ ਹੈਗੇ ਅਤੇ ਜੇ ਉਹਦੇ ਮੁਤਾਬਕ ਆਪਣੀ ਕੋਈ ਟ੍ਰੀਟਮੈਂਟ ਕਰਾਉਂਦਾ ਤਾਂ ਉਹ ਤਾਂ ਵਿੱਚੋਂ ਕੋਈ ਕੈਸ਼ ਤਾਂ ਨਹੀਂ ਲੈ ਕੇ ਆਉਂਦਾ ਜੋ ਪੇਮੈਂਟ ਕਿਸੇ ਦੀ ਟ੍ਰੇਰੀ 'ਚ ਹੁੰਦੀ ਆ ਉਹ ਪੇਮੈਂਟ ਹੋਸਪਿਟਲ ਨੂੰ ਚਲੀ ਜਾਂਦੀ ਹੈ ਤੁਹਾਡਾ ਤਾਂ ਉਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ ਰਾਦਰ ਕੁਛ ਪੈਸੇ ਫਿਰ ਵੀ ਤੁਹਾਨੂੰ ਕੋਲੋਂ ਦੇਣੇ ਪੈਂਦੇ ਆ ਕਿ ਕੁਛ ਚੀਜ਼ਾਂ ਐਡਮਿਸੀਬਲ ਹੁੰਦੀਆਂ ਕੁਛ ਚੀਜ਼ਾਂ ਐਡਮਿਸੀਬਲ ਨਹੀਂ ਹੁੰਦੀਆਂ ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਵਾਦ ਖੜ੍ਹੇ ਕਰਨੇ ਨਾ ਇਹ ਇੱਕ ਸੁਭਾਅ ਬਣ ਗਿਆ ਵੀ ਜਿਹਦੇ 'ਤੇ ਮਰਜ਼ੀ ਨਾ ਤਾਂ ਕੋਈ ਪੁੱਛਦਾ ਜਿੰਨੀ ਮਰਜ਼ੀ ਅਮਾਊਂਟ ਕਹਿ ਦਿਓ ਜਿੰਨਾ ਮਰਜ਼ੀ ਕੁਛ ਕਹਿ ਦਿਓ ਦੂਜੀ ਗੱਲ ਹੈ ਕਿ ਜੇ ਕੋਈ ਵੀ ਚੀਫ ਮਿਨਿਸਟਰ ਹੈ ਦੂਜਾ ਉਹ ਕਿਤੇ ਵੀ ਜਾਵੇ ਪ੍ਰਾਈਮ ਮਿਨਿਸਟਰ ਹੈ ਦੂਜੇ ਕੰਟਰੀ 'ਚ ਜਾਵੇ ਅੱਜ ਕੱਲ੍ਹ ਆਦਤ ਪੈ ਗਈ ਵੀ ਆਰ ਟੀ ਆਈ 'ਤੇ ਲਓ ਜੀ ਖਰਚਾ ਕਿੰਨਾ ਹੋਇਆ ਖਰਚਾ ਉਹਦਾ ਤਾਂ ਵਿਚਾਰੇ ਦਾ ਉਹ ਦੋ ਫੁਲਕੇ ਉਹਨੂੰ ਤਾਂ ਦੂਜੇ ਖਵਾਉਂਦੀਆਂ ਦੂਜੀਆਂ ਸਰਕਾਰਾਂ ਪਰ ਜਿਹੜੀ ਉਹਦੀ ਸਿਕਿਉਰਟੀ ਹੈ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਉਹਨੇ ਜਾਣਾ ਉਹਨਾਂ ਨੇ ਠਹਿਰਨਾ ਉਹਨਾਂ ਦੀਆਂ ਹਵਾਈਆਂ ਦੀਆਂ ਟਿਕਟਾਂ ਉਹਨਾਂ ਦੇ ਨਾਲ ਅਫਸਰ 15-15-20-20 ਜਾਣੇ ਜਿਨ੍ਹਾਂ ਨੇ ਦੇਸ਼ ਦਾ ਡਿਊਟੀਆਂ ਦੇ ਹਿਸਾਬ ਨਾਲ ਕੰਮ ਕਰਕੇ ਆਉਣੇ ਉਹ ਸਾਰਾ ਖਰਚਾ ਤੁਸੀਂ ਪਾ ਦਿਓ ਕਿ ਜੇ ਫਲਾਣਾ ਬੰਦਾ ਵਿਜਿਟ ਕਰਨ ਗਿਆ ਅਤੇ ਉਹਦੇ 'ਤੇ ਗਿਆ ਇਹ ਨਾਰਮਲ ਚੀਜ਼ਾਂ ਹੈਗੀਆਂ ਜਿਹੜੀਆਂ ਸਿਸਟਮ ਦਾ ਹਿੱਸਾ ਹੁੰਦੀ ਅਤੇ ਸਿਕਿਉਰਟੀ ਕੋਈ ਬੰਦਾ ਹਾਈਲੀ ਪ੍ਰੋਟੈਕਟਡ ਹੈ ਕਿਤੇ ਜਾਊਗਾ ਅਤੇ ਨਾਲ ਉੱਥੇ ਜਾਊਗੇ ਉਹਦੇ ਟਿਕਟਾਂ 'ਤੇ ਵੀ ਖਰਚੇ ਆਉਣਗੇ ਹੁਣ ਜਾਂ ਤਾਂ ਤੁਸੀਂ ਜਿਹੜੀ ਹੈ ਆਪਣੇ ਬੰਦੇ ਦਾ ਰਿਸਕ ਲੈ ਲਓ ਇਸ ਕਰਕੇ ਬੜੀ ਵਾਰੀ ਹੁੰਦਾ ਪ੍ਰਧਾਨ ਮੰਤਰੀ ਦਾ ਤੁਸੀਂ ਦੇਖੋ ਬੜਾ ਵੱਡਾ ਬਣਾ ਦੇਣਗੇ ਫਲਾਣੇ ਥੱਕਿਆ ਪ੍ਰਧਾਨ ਮੰਤਰੀਆਂ ਦੀ ਆਮ ਤੌਰ 'ਤੇ ਘੱਟ ਖਾਣ ਦੀ ਆਦਤ ਹੁੰਦੀ ਹੈ ਜਿੰਨੇ ਵੱਡੇ ਹੁੰਦੇ ਆ ਇਹ ਫਿੱਕੀ ਚਾਹ ਪੀਣ ਵਾਲੇ ਹੁੰਦੇ ਆ ਜ਼ਿਆਦਾਤਰ ਅਤੇ ਸੁੱਕੀਆਂ ਰੋਟੀਆਂ ਖਾਣ ਵਾਲੇ ਹੁੰਦੇ ਆ ਇਸ ਤੋਂ ਵੱਧ ਇਹਨਾਂ ਦਾ ਬਹੁਤਾ ਖਰਚਾ ਕੋਈ ਨਹੀਂ ਹੈ ਜਿੰਨੇ ਵੀ ਦੂਜਾ ਉੱਪਰਲੀ ਕਲਾਸ ਹੈ ਪਰ ਜਿਹੜੇ ਸਿਸਟਮ ਦੇ ਵਿੱਚ ਖਰਚੇ ਬਾਕੀ ਹੁੰਦੇ ਆ ਉਹਨੂੰ ਚਲਾਉਣ ਵਾਸਤੇ ਜੇ ਉਹਨਾਂ ਦੀਆਂ ਡਿਊਟੀਆਂ ਨਿਭਾਉਣ ਵਾਸਤੇ ਉਹ ਖਰਚੇ ਵਿੱਚ ਪਾ ਕੇ ਜਿੰਨਾ ਮਰਜ਼ੀ ਵੱਡਾ ਬਿੱਲ ਬਣਾਈ ਜਾਓ ਚੀਮਾ ਸਾਹਿਬ 2022 ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਜਿਵੇਂ ਕਾਂਗਰਸ ਸਰਕਾਰ ਵੱਲੋਂ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਆ ਕੀ ਲੱਗਦਾ ਕਾਂਗਰਸ ਜਿਹੜੇ ਹੈਗੇ ਆ ਉਮੀਦਵਾਰਾਂ ਦੇ ਅੱਗੇ ਰੋੜਾ ਬਣਨਗੇ ਇਲੈਕਸ਼ਨ ਦੇ ਵਿੱਚ ਕਿਹੜੇ ਉਮੀਦਵਾਰ ਵਾਸਤੇ ਕਾਂਗਰਸੀ ਉਮੀਦਵਾਰਾਂ ਦੇ ਜਿਹੜਾ ਹੈਗਾ 2022 ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਅਤੇ ਕਾਂਗਰਸ ਸਰਕਾਰ ਵੱਲੋਂ ਜੋ ਲੋਕ ਵਿਰੋਧੀ ਫੈਸਲੇ ਲਏ ਜਾ ਰਹੇ ਕਿਤੇ ਨਾ ਕਿਤੇ ਕੀ ਲੱਗਦਾ ਕਿ ਕਾਂਗਰਸ ਪਾਰਟੀ ਵਾਸਤੇ ਅੱਗੇ ਰੋੜਾ ਬਣਨਗੇ ਇਲੈਕਸ਼ਨ ਦੇ ਵਿੱਚ ਬਿਲਕੁਲ ਲੋਕਾਂ ਨੇ ਕਾਂਗਰਸੀ ਕਹਾਉਣਾ ਹੀ ਜਿਹੜਾ ਬੰਦ ਕਰ ਦੇਣਾ ਜੋ ਹਾਲ ਇਸ ਵੇਲੇ ਕਾਂਗਰਸ ਦਾ ਹੋਣ ਜਾ ਰਿਹਾ ਕਿਉਂਕਿ ਹਰ ਇੱਕ ਬੰਦਾ ਸ਼ਰਮ ਮਹਿਸੂਸ ਕਰਨ ਲੱਗ ਗਿਆ ਜਿਹੜਾ ਕਾਂਗਰਸ 'ਚ ਬੈਠਾ ਥੋੜ੍ਹੀ ਜਿਹੀ ਇੱਜ਼ਤ ਰੱਖਦਾ ਉਹ ਸਮਝਣ ਲੱਗ ਗਿਆ ਵੀ ਹੁਣ ਕੀ ਦੱਸਾਂਗੇ ਲੋਕਾਂ ਨੂੰ ਗੁਟਕਾ ਸਾਹਿਬ ਦੀਆਂ ਸਹੁਆਂ ਖਾ ਕੇ ਦੂਜਾ ਖਾ ਕੇ ਇੰਨਾ ਕੁਛ ਜਿਹੜੇ ਸ਼ਡਿਅੰਤਰ ਰਚੇ ਸੀਗੇ ਹੁਣ ਲੋਕਾਂ ਨੂੰ ਕਵਾਂਗੇ ਕੀ ਇਸ ਕਰਕੇ ਤਾਂ ਤੁਸੀਂ ਸਮਾਂ ਆਉਂਦੇ ਹੋ ਆਮ ਆਦਮੀ ਪਾਰਟੀ ਦਾ ਹਸ਼ਰ ਵੀ ਮਾੜਾ ਹੋਣਾ ਔਰ ਕਾਂਗਰਸ ਦਾ ਹਸ਼ਰ ਵੀ ਮਾੜਾ ਹੋਣਾ ਦੋਵਾਂ ਨੇ ਵਿਸ਼ਵਾਸਘਾਤ ਕੀਤਾ ਇਹਨਾਂ ਨੂੰ ਰਾਜਭਾਗ ਦੀ ਜ਼ਿੰਮੇਵਾਰੀ ਮਿਲੀ ਸੀ ਇਹਨਾਂ ਨੇ ਜਿਹੜੀਆਂ ਸਹੁਆਂ ਖਾਧੀਆਂ ਉਹ ਤੋੜੀਆਂ ਉੱਤੋਂ ਮੁਣਕਰ ਹੋਏ ਲੋਕਾਂ ਦੇ ਵਾਅਦੇ ਪੂਰੇ ਨਹੀਂ ਹੋਏ ਉਹਨਾਂ ਨੂੰ ਡਿਊਟੀ ਪਹਿਰਾ ਦੇਣ ਦੀ ਦਿੱਤੀ ਸੀ ਜਦੋਂ ਪਹਿਰੇਦਾਰ ਜਿਹੜਾ ਨਾਂ ਰਲ ਜਾਵੇ ਅਤੇ ਇਸ ਤੋਂ ਵੱਡਾ ਵੀ ਵਿਸ਼ਵਾਸਘਾਤ ਕੋਈ ਨਹੀਂ ਹੁੰਦਾ ਕਿ ਉਹ ਆਪਣੀਆਂ ਸਹੂਲਤਾਂ ਲੈਣ ਵਾਸਤੇ ਗਨਮੈਨ ਲੈਣ ਵਾਸਤੇ ਕੋਠੀਆਂ ਲੈਣ ਵਾਸਤੇ ਭਗਵੰਤ ਮਾਨ ਰੀਟ ਪੂਸੀ ਮਾਰ ਕੇ ਕਾਂਗਰਸ ਭਵਨ ਜਾ ਵੜਦੇ ਕਦੀ ਇਹਨਾਂ ਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੋਵੇ ਤਾਂ ਦੱਸੋ ਇਹ ਤਾਂ ਪਹਿਲੀ ਵਾਰੀ ਹੈ ਕਿ ਜੇ ਅਸੀਂ ਕੋਈ ਮੁੱਦਾ ਉਠਾਈਏ ਤਾਂ ਅਸੀਂ ਹਾਲੇ ਤੀਜੇ ਨੰਬਰ 'ਤੇ ਹਾਂ ਵਿਧਾਨ ਸਭਾ 'ਚ ਅਤੇ ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਅਸੀਂ ਆਪੋਜੀਸ਼ਨ ਹਾਂ ਠੀਕ ਹੈ ਵੀ ਸਾਡੇ ਨਾਲ ਦੇ ਸਾਥੀ ਗੱਲ ਰੇਜ਼ ਕਰ ਰਹੇ ਆ ਤਾਂ ਅਸੀਂ ਉਹਨੂੰ ਚੁੱਕੀਏ ਇਹ ਟਪੂਸੀ ਮਾਰ ਕੇ ਅਤੇ ਅਮਰਿੰਦਰ ਸਿੰਘ ਦੇ ਅੱਗੇ ਬਹਿ ਜਾਣਗੇ ਵੀ ਕਿਤੇ ਤੀਰ ਲੱਗੇ ਨਾ ਕੁਰਬਾਨੀ ਦੇਣ ਤੱਕ ਜਾਂਦੇ ਆ ਕਿਉਂਕਿ ਇਹਨਾਂ ਨੂੰ ਉੱਥੇ ਨਿੱਕੇ ਨਿੱਕੀਆਂ ਇਹਨਾਂ ਦੀਆਂ ਲੋੜਾਂ ਆ ਤੁਸੀਂ ਦੇਖਿਆ ਹੀ ਆ ਵੀ ਕੁਛ ਤਾਂ ਸ਼ਾਮਿਲ ਹੋ ਗਏ ਕਾਂਗਰਸ 'ਚ ਜਾ ਕੇ ਇਹ ਹੁਣ ਕੀ ਜਵਾਬ ਦੇਣਗੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਹੈ ਕਦੀ ਆਮ ਆਦਮੀ ਪਾਰਟੀ ਨੇ ਨੋਟਿਸ ਲਿਆ ਵੀ ਸਾਡੇ ਐੱਮ ਐੱਲ ਏ ਕਾਂਗਰਸ 'ਚ ਰਲ ਗਏ ਅਤੇ ਬੰਦੇ ਵਾਸਤੇ ਡੁੱਬ ਮਰਨ ਵਾਲੀ ਗੱਲ ਹੁੰਦੀ ਬੰਦਾ ਉਸ ਪਾਰਟੀ ਦਾ ਦੁਸ਼ਮਣ ਬਣ ਜਾਂਦਾ ਵੀ ਤੁਸੀਂ ਸਾਡੇ ਐੱਮ ਐੱਲ ਏ ਸ਼ਾਮਿਲ ਕਰਾ ਲਏ ਹੈ ਇਹਨਾਂ ਨੂੰ ਕੋਈ ਅਣਖ ਇਸ ਗੱਲ ਦੀ ਇਹ ਖੁਸ਼ ਨੇ ਪੂਰੇ ਉੱਥੇ ਹੱਸਣਗੇ 24 ਘੰਟੇ ਉਹਨਾਂ ਦੇ ਨਾਲ ਬੈਠਣਗੇ ਕੈਪਟਨ ਸਾਹਿਬ ਜੀ ਆਹ ਕੀਤਾ ਕੈਪਟਨ ਸਾਹਿਬ ਜੀ ਉਹ ਕੀਤਾ ਇਸ ਕਰਕੇ ਦੋਵਾਂ ਪਾਰਟੀਆਂ ਦੀ ਮਿਲੀ ਭੁਗਤ ਜਿਹੜੀ ਹੈ ਪੰਜਾਬ ਨੂੰ ਬਹੁਤ ਮਹਿੰਗੀ ਪਈ ਇਸ ਕਰਕੇ ਲੋਕ ਦੋਨਾਂ ਨੂੰ ਸਜ਼ਾ ਦੇਣਗੇ ਹੁਣ ਤੁਹਾਡੇ ਸਾਹਮਣੇ ਚੀਮਾ ਸਾਹਿਬ ਜਿਵੇਂ ਬਰਗਾੜੀ ਮਾਮਲੇ 'ਚ ਡੇਰਾ ਪ੍ਰੇਮੀਆਂ ਦਾ ਨਾਮ ਆਇਆ ਸੌਦਾ ਸਾਹਿਬ ਦਾ ਨਾਮ ਸਾਹਮਣੇ ਆਇਆ ਕਿਸ ਤਰ੍ਹਾਂ ਦੇਖਦਾ ਅਕਾਲੀ ਦਲ ਦੇਖੋ ਗੱਲ ਇਹ ਆ ਸਾਡਾ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਵੀ ਹੈ ਸਾਡੇ ਮਨ ਦੀ ਮਨਸ਼ਾ ਵੀ ਹੈ
कि जेड़ा भी दोषी है उदों सख्त तो सख्त सज़ा मिलनी चाहिए है और लोगों के सामने आना चाहिए। इस तो वड्डा कोई पाप नहीं हो सकता जिड्डा वड्डा उत्थे पाप होया। इस करके असीं तां अरदासां करते हाँ कि छेती सारी सच्चाई लोगों के सामने आवे, जेड़े दोषी ने उन्हां नूं सज़ावां मिल। इस करके साडा पहले दिन तो बड़ा क्लीयर गुरु महाराज जानदा इस ते क्या पहला, इस तो वध तां की कह सकदा इक गुरसिख कि असीं क्लीयर किया सी कि उहदा कख ना रहे। अज भी उन्हां गल्लां ते खड़दे कि जिन्ने कीता हैगा उहदा भी कख ना रहे, जिहड़े घटिया राजनीति कोई करे इस इशू ते ते उहदा भी कख ना रहे, असीं तो उत्थे खड़े। इस करके सानूं नहीं चंगी गल है जिन्नी छेती ये जिहड़ी सिरे लगे अदालतों च सज़ा मिले असीं खुश हों। सो इस सन श्रोमणी अकाली दल के सीनियर लीडर ते साबका सिक्ख्या मंत्री डॉक्टर दलजीत सिंह चीमा जिन्होंने वख-वख मुद्दों ते अपनी गलबात सांझी कीती ते जो मुद्दे इन्होंने तेल नूं लैके फीसां नूं लैके चुके ने, हुण देखना होगा कि केंद्र सरकार या पंजाब सरकार इन्हां धरनियां ते बाद लोकां नूं किन्नी कु जल्दी राहत दिंदी है या फिर लोकां नूं उसे तरह महंगाई दे विच पिसना पवेगा। रूपनगर तो कैमरामैन अमन दे नाल सज्जन सिंह सैणी, पंजाबी लोक चैनल।